ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਪ੍ਰਿਤਪਾਲ ਸਿੰਘ, ਸਨੇਕ ਸੇਵਰ ਪਟਿਆਲੇ ਤੋਂ ਪੰਜਾਬ। ਸਾਡੇ ਕੋਲ ਅੱਜ ਤਕਰੀਬਨ ਵੀ 10 ਸੱਪ ਨੇ ਜੀ, ਜਿਨ੍ਹਾਂ ਦੇ ਵਿੱਚ ਕੁਝ ਰੈਡ ਸਨੇਕ, ਕੁਝ ਕੋਬਰੇ, ਰਸਲ ਵੈਪਰ, ਕਾਮਨ ਕਰੈਤ ਤੇ ਇੰਡੀਅਨ ਰੌਕ ਪੈਥਨ, ਜਿਹਨੂੰ ਆਪਾਂ ਅਜਗਰ ਤੇ ਸਰਾਲ ਦੇ ਨਾਲ ਵੀ ਜਾਣਦੇ ਹਾਂ। ਤਾਂ ਤੁਹਾਡੇ ਸਾਹਮਣੇ ਦੋਸਤੋ, ਇਹਨਾਂ ਨੂੰ ਸਾਰਿਆਂ ਨੂੰ ਆਪਾਂ ਇਹਨਾਂ ਦੀ ਨੈਚੁਰਲ ਜਗ੍ਹਾ ਦੇ ਵਿੱਚ, ਜੰਗਲ ਦੇ ਵਿੱਚ ਰਿਲੀਫ ਕਰਨ ਵਾਸਤੇ ਆਏ। ਜਿਸ ਤਰ੍ਹਾਂ ਕਿ ਲੋਕਾਂ ਦੇ ਘਰਾਂ ਦੇ ਵਿੱਚ ਸੱਪ ਆ ਜਾਂਦੇ ਨੇ, ਸਾਨੂੰ ਕਾਲ ਕੀਤੀ ਜਾਂਦੀ ਹੈ ਤਾਂ ਅਸੀਂ ਜਾ ਕੇ ਰੈਸਕਿਊ ਕਰਕੇ ਉਹਨਾਂ ਨੂੰ ਦੂਰ ਘਰਾਂ ਤੋਂ, ਰਹਿائشੀ ਇਲਾਕੇ ਤੋਂ ਦੂਰ ਛੱਡਿਆ ਜਾਂਦਾ ਹੈ ਕਿ ਜਿੱਥੇ ਕਿ ਆਪਣੀ ਰਹਿائش ਨਾ ਹੋਵੇ। ਤੋਂ ਪਹਿਲਾਂ ਆਪਾਂ ਇੱਕ ਬੰਦੇ ਫੜੋ ਜੀ। ਇੱਕ ਸਾਡੇ ਕੋਲ ਬਹੁਤ ਹੀ ਪਿਆਰਾ ਜਿਹਾ ਛੋਟਾ ਜਿਹਾ ਰੈਡ ਸਨੇਕ ਦਾ ਬੇਬੀ ਹੈ ਜੀ, ਜਿਹਦੀ ਕਿ ਉਮਰ ਤਕਰੀਬਨ 20 ਦਿਨਾਂ ਦੀ ਹੋਏਗੀ। ਇਹ ਕੈਮਰਾਮੈਨ ਨੂੰ ਬੇਨਤੀ ਹੈ ਕਿ ਥੋੜਾ ਜਿਹਾ ਨੇੜੇ ਆ ਕੇ ਜ਼ੂਮ ਕਰਕੇ ਦਿਖਾ ਦੇਣਾ। ਰੈਡ ਸਨੇਕ ਦਾ ਬੇਬੀ ਹੈ, ਜਿਹਨੂੰ ਆਪਾਂ ਇਹਦੀ ਜ਼ਿੰਦਗੀ ਦੇ ਵਿੱਚ, ਰੀਅਲ ਦੁਨੀਆ ਦੇ ਵਿੱਚ ਆਜ਼ਾਦ ਕਰਨ ਵਾਸਤੇ ਆਏ ਸੀਗੇ। ਇਹ ਦੇਖੋ ਜੀ, ਆਪਣੇ ਵਾਤਾਵਰਨ ਦੇ ਵਿੱਚ ਜਾ ਰਿਹਾ ਜੀ। ਤੋਂ ਇਸ ਤੋਂ ਬਾਅਦ ਲਓ ਜੀ, ਇੱਕ ਆਪਾਂ ਨੇ ਜਿਹੜਾ ਛੋਟਾ ਜਿਹਾ ਪਿਆਰਾ ਜਿਹਾ ਬੇਬੀ ਛੱਡਿਆ ਸੀਗਾ ਰੈਡ ਸਨੇਕ ਦਾ, ਤਾਂ ਇਸ ਤਰ੍ਹਾਂ ਦੇ ਉਹਨੇ ਆਉਣ ਵਾਲੇ ਸਮੇਂ ਦੇ ਵਿੱਚ ਬਣ ਜਾਣਾ ਜੀ। ਇਹ ਇੱਕ ਰੈਡ ਸਨੇਕ ਮਾਦਾ ਫੀਮੇਲ, ਜੋ ਕਿ ਆਪਣੇ ਆਮ ਘਰਾਂ ਦੇ ਵਿੱਚ ਆ ਜਾਂਦੇ ਆ। ਤਾਂ ਲੋਕੀ ਇਹਨੂੰ ਆਮ ਮਿੱਟੀ ਖਾਣ ਵਾਲਾ ਸੱਪ ਕਹਿੰਦੇ ਆ ਜੀ, ਜਦ ਕਿ ਇਹ ਲਾਈਫ ਦੇ ਵਿੱਚ ਕਦੇ ਮਿੱਟੀ ਨਹੀਂ ਖਾਂਦਾ ਜੀ। ਜੇ ਆਪਣੇ ਘਰਾਂ ਦੇ ਵਿੱਚ ਇਦਾਂ ਦਾ ਸੱਪ ਆ ਜਾਂਦਾ ਹੈ, ਕਿਸੇ ਵਧੀਆ ਸਨੇਕ ਸੇਵਰ ਨੂੰ ਫੋਨ ਕਰੋ। ਆਪ ਡੱਬੇ ਦੇ ਵਿੱਚ, ਬੋਤਲ ਦੇ ਵਿੱਚ, ਬਾਲਟੀ ਦੇ ਵਿੱਚ ਪਾਉਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜਦੋਂ ਇਹ ਬਾਈਟ ਕਰਦਾ ਤਾਂ ਹੋ ਸਕਦਾ ਕਿਸੇ ਪ੍ਰਕਾਰ ਦਾ ਕੋਈ ਚਮੜੀ ਇਨਫੈਕਸ਼ਨ ਹੋ ਜਾਏ ਆਪਾਂ ਨੂੰ। ਇਹਨੇ ਆਉਣ ਵਾਲੇ ਸਮੇਂ ਦੇ ਵਿੱਚ 8 ਤੋਂ 10 ਫੁੱਟ ਦੀ ਲੈਂਥ ਕਰਨੀ ਹੈ ਜੀ। ਤਾਂ ਇਹ ਵੀ ਦੋਸਤੋ ਆਪਣੀ ਰੀਅਲ ਦੁਨੀਆ ਦੇ ਵਿੱਚ ਜਾਣ ਤੇ, ਇੰਡੀਅਨ ਰੈਡ ਸਨੇਕ ਮਾਦਾ ਫੀਮੇਲ ਆਪਣੀ ਦੁਨੀਆ ਦੇ ਵਿੱਚ ਜਾਣ ਨੂੰ, ਰੀਅਲ ਜੰਗਲ ਦੇ ਵਿੱਚ ਜਾਣ ਨੂੰ ਤਿਆਰ ਹੈ ਜੀ। ਤਾਂ ਇਹਨੂੰ ਹੁਣ ਅਸੀਂ ਬਿਲਕੁਲ ਇਹਦੀ ਦੁਨੀਆ ਦੇ ਵਿੱਚ ਦੇਖੋ ਛੱਡਣ ਲੱਗੇ ਆ। ਇਹ ਦੇਖੋ ਜੀ, ਇਹਨਾਂ ਦੀ ਬਹੁਤ ਹੀ ਸਪੀਡ ਹੁੰਦੀ ਹੈ, ਕੋਈ ਵੀ ਸੱਪ ਇਹਨਾਂ ਦੇ ਮੁਕਾਬਲੇ ਭੱਜ ਨਹੀਂ ਸਕਦਾ। ਹੈਲੋ ਦੋਸਤੋ, ਬਣੇ ਰਹੋ ਸਾਡੇ ਨਾਲ। ਤੁਹਾਡੇ ਵਾਸਤੇ ਅਸੀਂ ਬਹੁਤ ਵਧੀਆ ਜਾਣਕਾਰੀ ਲੈ ਕੇ ਆਏ ਹਾਂ ਜੀ। ਦੇਖੋ, ਆਮ ਗੱਲ ਚੱਲਦੀ ਹੈ ਕਿ ਮੁੰਡੇ ਰੀਲਾਂ ਦੇਖਦੇ ਆ, ਫਿਲਮਾਂ ਦੇਖਦੇ ਆ, ਇਹ ਲਾਈਫ ਹੈ ਜੀ, ਇਹਦੇ ਵਿੱਚ ਸਾਰਾ ਕੁਝ ਚਾਹੀਦਾ ਜੀ। ਪਰ ਅਸੀਂ ਵੀ ਆਪਣੀ ਜ਼ਿੰਦਗੀ ਔਰ ਮੌਤ ਦੇ ਨਾਲ ਖੇਡਦੇ ਹਾਂ ਜੀ। ਸੋ ਸਾਡੀ ਵੀਡੀਓ ਨੂੰ ਵੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ ਕਿੱਦਾਂ ਦੀ ਲੱਗਦੀ। ਬਾਕੀ ਤੁਹਾਡੇ ਵਾਸਤੇ ਬਹੁਤ ਵਧੀਆ ਅਸੀਂ ਜਾਣਕਾਰੀ ਵੀ ਲੈ ਕੇ ਆਏ ਹਾਂ ਕਿ ਬਰਸਾਤਾਂ ਦੇ ਦਿਨ ਚੱਲ ਰਹੇ ਨੇ, ਆਪਣੇ ਘਰਾਂ ਦੇ ਵਿੱਚ ਆਮ ਸੱਪ ਆ ਜਾਂਦੇ ਨੇ। ਕਿ ਅੱਜ ਦੀ ਯੰਗ ਜਨਰੇਸ਼ਨ ਹੈ, ਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਕਿ ਆਪਾਂ ਦੇਖੀਏ ਵੀ ਕਿਹੜਾ ਸੱਪ ਹੈ, ਇਹਦੇ ਵਿੱਚ ਕਿਸ ਤਰ੍ਹਾਂ ਦਾ ਜ਼ਹਿਰ ਹੁੰਦਾ, ਇਸ ਤੋਂ ਬਚਾਅ ਕਿਵੇਂ ਕਰ ਸਕਦੇ ਹਾਂ। ਆਪਾਂ ਨੂੰ ਇਮੀਡੀਏਟ ਆਪਣੇ ਘਰੇ ਸੱਪ ਆ ਗਿਆ ਮੌਕੇ 'ਤੇ ਕੀ ਕਰਨਾ ਚਾਹੀਦਾ। ਲਓ ਜੀ, ਆਪਾਂ ਇੱਕ ਫਿਰ ਹੋਰ ਇਹ ਰੈਡ ਸਨੇਕ ਇਹਦੇ ਵਿੱਚ ਤੋਂ ਇੱਕ ਸਾਡੇ ਕੋਲ ਹੋਰ ਇੰਡੀਅਨ ਰੈਡ ਸਨੇਕ ਹੈ, ਜਿਹਨੂੰ ਲੋਕ ਆਮ ਮਿੱਟੀ ਖਾਣ ਵਾਲਾ ਸੱਪ ਕਹਿੰਦੇ ਆ। ਓਕੇ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜੀ ਕਿ ਬਾਰਿਸ਼ ਦੇ ਦਿਨ ਚੱਲ ਰਹੇ ਨੇਗੇ ਤੇ ਘਰਾਂ ਦੇ ਵਿੱਚ ਆਮ ਹੀ ਸੱਪ ਵੜ ਜਾਂਦੇ ਨੇ। ਜੇ ਸੱਪ ਇੱਕਦਮ ਆਪਾਂ ਨੂੰ ਘਰ ਦੇ ਵਿੱਚ ਆ ਜਾਂਦਾ, ਚਲੋ ਮੋਸਟਲੀ ਅੱਜ ਕੱਲ੍ਹ ਬੰਦੇ ਸਮਝਦਾਰ ਹੋਣੇ, ਬੰਦਾ ਸੱਪ ਨੂੰ ਨਹੀਂ ਮਾਰਨਾ ਚਾਹੁੰਦਾ, ਤਾਂ ਕੀ ਕਰਨਾ ਚਾਹੀਦਾ ਹੈਗਾ? ਸੋ ਦੋਸਤੋ, ਇਹ ਗੁਰਮੁਖ ਸਿੰਘ ਜੀ ਨੇ, ਇਹਨਾਂ ਨੇ ਬੜੀ ਵਧੀਆ ਸਵਾਲ ਪੁੱਛਿਆ ਕਿ ਆਪਣੇ ਘਰਾਂ ਦੇ ਵਿੱਚ ਸੱਪ ਆ ਜਾਂਦੇ ਨੇ, ਲੋਕੀ ਬਾਲਟੀਆਂ ਦੇ ਵਿੱਚ ਜਾਂ ਥੈਲਿਆਂ ਦੇ ਵਿੱਚ ਪਾਉਣਾ ਸ਼ੁਰੂ ਕਰ ਦਿੰਦੇ ਨੇ। ਸੋ ਦੋਸਤੋ, ਇਹਦੇ ਵਾਸਤੇ ਅਸੀਂ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਸਾਡਾ ਤਜਰਬਾ ਹੈ ਜੀ। ਇਹ ਹੈਗਾ ਜੀ ਰੈਡ ਸਨੇਕ ਵਿਦਆਊਟ ਪੋਇਜ਼ਨਸ। ਇਸ ਤਰ੍ਹਾਂ ਦਾ ਕਿਤੇ ਆਪਣੇ ਘਰ ਦੇ ਵਿੱਚ ਸੱਪ ਆ ਜੇ, ਜਿਸ ਤਰ੍ਹਾਂ ਬਾਈ ਜੀ ਨੇ ਪੁੱਛਿਆ, ਤਾਂ ਧਿਆਨ ਬਣਾ ਕੇ ਰੱਖਣਾ ਜੀ। ਇਹ ਥੋੜਾ ਜਿਹਾ ਵੀਕ ਲੱਗ ਰਿਹਾ ਕੁਝ ਨਹੀਂ ਤਾਂ ਕਿਸੇ ਨੇ ਮੈਨੂੰ ਲੱਗਦਾ ਤੁਹਾਨੂੰ ਫੋਨ ਕਰਨ ਤੋਂ ਪਹਿਲਾਂ ਬੰਦੇ ਨੇ ਆਪ ਪੰਗੇ ਲਏ ਹੋਏ ਨੇ ਤੇ ਕੁਝ ਇਦਾਂ। ਸਾਰਿਆਂ ਨੂੰ ਇਹ ਰਿਕਵੈਸਟ ਵੀ ਹੈ, ਜਦੋਂ ਸਾਨੂੰ ਕੋਈ ਫੋਨ ਕਰਦਾ, ਸੱਪ ਦਾ ਧਿਆਨ ਬਣਾ ਕੇ ਰੱਖਿਆ ਜਾਏ, ਕਿੱਥੇ ਲੁਕਿਆ, ਕਿੱਥੇ ਕਿਵੇਂ ਹੈ, ਕਿ ਕੁਛ ਲਾਠੀ ਡੰਡਾ ਜਾਂ ਕਿਸੇ ਪ੍ਰਕਾਰ ਦੀ ਕੋਈ ਹੈਵੀ ਚੀਜ਼ ਇਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਮਾਰਨੀ ਚਾਹੀਦੀ। ਉਹ ਜੀ, ਇਹਦੀ ਆਪਾਂ ਰੀਅਲ ਦੁਨੀਆ ਦੇ ਵਿੱਚ ਇਹਨੂੰ ਵੀ ਹੁਣ ਆਪਾਂ ਆਜ਼ਾਦ ਕਰਨ ਲੱਗੇ ਇਹਦੀ ਮਾਰਿਆ ਬੰਦ ਕਰੇ ਮੜਾ ਇੱਕ ਮਿੰਟ, ਇਹਨੂੰ ਇਹਦਾ ਥੋੜਾ ਟ੍ਰੀਟਮੈਂਟ ਕਰ ਇਹਦਾ ਕੋਲੇ ਰੱਖ ਕੇ ਛੱਡੇ ਬਈ। ਲਓ ਦੋਸਤੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ। ਸੋ ਇੱਕ ਲਾਸਟ ਦੇ ਵਿੱਚ ਭਾਰਤ ਦਾ, ਇੰਡੀਆ ਦਾ ਸਭ ਤੋਂ ਖਤਰਨਾਕ ਸੱਪ ਤੁਹਾਨੂੰ ਦਿਖਾਵਾਂਗੇ, ਜੋ ਕਿ ਬਦਨਾਮ ਹੈ ਕਿ ਬਿਸਤਰ ਤੇ ਚੜ੍ਹ ਕੇ ਬਾਈਟ ਕਰਦਾ ਹੈ। ਉਹ ਗੱਲ ਬਿਲਕੁਲ 100% ਸਹੀ ਹੈ ਜੀ, ਬਿਸਤਰ ਤੇ ਚੜ੍ਹ ਕੇ ਬਾਈਟ ਕਰਦਾ ਹੈ। ਲਾਸਟ ਦੇ ਵਿੱਚ ਤੁਹਾਨੂੰ ਭਾਰਤ ਦਾ, ਇੰਡੀਆ ਦਾ ਸਭ ਤੋਂ ਖਤਰਨਾਕ ਸੱਪ ਦਿਖਾਵਾਂਗੇ, ਜੋ ਕਿ ਬਿਸਤਰ ਤੇ ਚੜ੍ਹ ਕੇ ਬਾਈਟ ਕਰਦਾ ਹੈ। ਬਦਨਾਮ ਹੈ ਕਿ ਬਿਸਤਰ ਤੇ ਚੜ੍ਹ ਕੇ ਬਾਈਟ ਕਰਦਾ ਹੈ, ਤਾਂ ਉਹ ਗੱਲ ਸੱਚੀ ਵੀ ਹੈ ਜੀ। ਜੇ ਇਨਸਾਨ ਦੀ ਬੋਡੀ ਦੀ ਭਾਫ ਮਹਿਸੂਸ ਕਰਦਾ ਇਨਸਾਨ ਦੇ ਬਿਸਤਰ ਤੇ ਚਲਾ ਜਾਂਦਾ ਹੈ, ਤਾਂ ਜਿਉਂ ਹੀ ਇਨਸਾਨ ਆਪਣੀ ਗਰਦਨ ਕਰਵਟ ਪਾਸਾ ਹਿਲਜੁਲ ਕਰਦਾ ਤਾਂ ਇਹ ਬਾਈਟ ਕਰਦਾ।
ਜਿਹਦਾ ਕੋਈ ਫੈਕਸ ਦਾ ਨਿਸ਼ਾਨ ਨਹੀਂ ਬਣਦਾ, ਨਾ ਕੋਈ ਮੌਕੇ ਤੇ ਮੂਵਮੈਂਟ ਹੁੰਦੀ ਹੈ, ਕਿਸੇ ਪ੍ਰਕਾਰ ਦਾ ਕੋਈ ਲੱਛਣ ਨਹੀਂ ਹੁੰਦਾ। 2 ਘੰਟਿਆਂ ਬਾਅਦ ਉਹ ਚਲੋ ਲਾਸਟ ਐਂਡ ਤੇ ਦਿਖਾਵਾਂਗੇ ਜੀ। ਵੀਡੀਓ ਦੇ ਨਾਲ ਬਣੇ ਰਹੋ ਜੀ। ਹਾਂਜੀ, ਤੇ ਵੀਡੀਓ ਦੇ ਨਾਲ ਬਣੇ ਰਹੋ। ਲਾਸਟ ਦੇ ਵਿੱਚ ਤੁਹਾਨੂੰ ਇਹਨਾਂ ਸੱਪਾਂ ਦੀ ਦੁਨੀਆ ਦਾ ਦਾਨਵ ਦਿਖਾਵਾਂਗੇ, ਜੋ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਸਭ ਤੋਂ ਖਤਰਨਾਕ ਸੱਪ ਹੈ। ਤੇ ਪ੍ਰਿਤਪਾਲ ਜੀ, ਤੁਹਾਡੇ ਹੱਥ ਦੇ ਵਿੱਚ ਉਹ ਡੱਬੇ ਦੇ ਵਿੱਚ ਸੱਪ ਹੈ, ਇਹ ਬੜਾ ਸੋਹਣਾ ਗਾ। ਇਹ ਕਿਹੜੀ ਨਸਲ ਹੈ ਜੀ? ਇਹ ਹੈਗਾ ਜੀ ਨੌਨ ਵੈਨਮ ਬਫ ਚੈਕਡ ਕਿਲਵੈਗ। ਦੇਖੋ ਕੈਮਰਾਮੈਨ ਨੂੰ ਬੇਨਤੀ ਹੈ ਕਿ ਇੱਕ ਵਾਰੀ ਇਹਦਾ ਨੇੜੇ ਕਰਕੇ ਪੈਟਰਨ ਦਿਖਾ ਦਿੱਤਾ ਜਾਵੇ। ਦੇਖੋ ਇਹ ਕੁਦਰਤੀ ਹੈ ਜੀ, ਕੁਦਰਤ ਹੈ ਜਿਹਨੇ ਦੇਖੋ ਇਹਦੇ ਵਿੱਚ ਕਿਸ ਤਰ੍ਹਾਂ ਦਾ ਕਿੰਨਾ ਹੀ ਪਿਆਰਾ ਪੈਟਰਨ ਭਰਿਆ ਹੈ। ਤਾਂ ਦੋਸਤੋ ਇਸ ਤਰ੍ਹਾਂ ਦੇ ਸੱਪ ਘਰਾਂ ਦੇ ਵਿੱਚ ਆ ਜਾਂਦੇ ਨੇ। ਇਹ ਧਰਤੀ ਦੇ ਉੱਤੇ ਸਾਰਿਆਂ ਨੂੰ, ਜਿੰਨਾ ਕਿ ਇਨਸਾਨ ਨੂੰ ਅਧਿਕਾਰ ਹੈ, ਸਾਰਿਆਂ ਨੂੰ ਅਧਿਕਾਰ ਹੈ ਇਸ ਧਰਤੀ ਦੇ ਉੱਤੇ ਜ਼ਿੰਦਗੀ ਜਿਉਣ ਦਾ। ਘਰਾਂ ਦੇ ਵਿੱਚ ਆ ਜਾਂਦੇ ਨੇ, ਕੋਈ ਗੱਲ ਨਹੀਂ, ਪਾਵਰ ਕੁਦਰਤ ਨੇ ਪਾਈ ਹੈ। ਕਿ ਕਈ ਨੌਨ ਵੈਨੀਅਮ ਵੀ ਨੇ, ਇਹਨਾਂ ਦਾ ਧਿਆਨ ਬਣਾ ਕੇ ਰੱਖੋ। ਕਿਸੇ ਸਨੇਕ ਸੇਵਰ ਨੂੰ ਫੋਨ ਕਰੋ। ਆਪੋ ਆਪਣੇ ਏਰੀਆ ਦੇ ਵਿੱਚ ਅੱਜ ਕੱਲ੍ਹ ਬਹੁਤ ਹੀ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਨੈੱਟ ਤੇ ਸਰਚ ਕਰੋ, ਕੋਈ ਨਾ ਕੋਈ ਬੰਦਾ ਮਿਲ ਜਾਂਦਾ ਜੀ। ਇਹਨੂੰ ਵੀ ਹੁਣ ਅਸੀਂ ਇਹਦੀ ਚੰਗੀ ਤਰ੍ਹਾਂ ਕੈਮਰਾ ਨਾਲ, ਮੈਨੂੰ ਬੇਨਤੀ ਹੈ ਕਿ ਜ਼ੂਮ ਕਰਕੇ ਬਿਲਕੁਲ ਦੇਖੋ ਕਿੰਨੇ ਪਿਆਰੇ ਕਲਰ ਨੇ। ਇਹ ਕਿਸੇ ਨੇ ਡਰਾਇੰਗ ਨਹੀਂ ਕੀਤੀ ਜੀ, ਇਹ ਕੁਦਰਤ ਨੇ ਡਰਾਇੰਗ ਕੀਤੀ ਹੈ ਜੀ। ਇਹ ਲਓ ਜੀ, ਇੱਧਰ ਨੂੰ ਆਪਾਂ ਇਹਨੂੰ ਜੰਗਲ ਦੇ ਵਿੱਚ, ਇਹਦੀ ਰੀਅਲ ਦੁਨੀਆ ਦੇ ਵਿੱਚ ਆਪਾਂ ਆਜ਼ਾਦ ਕਰ ਦਿੰਦੇ। ਤੋ ਦੋਸਤੋ, ਇਹ ਰਿਕਵੈਸਟ ਹੈ ਜੀ, ਇਹ ਰਿਕਵੈਸਟ ਜੋ ਵਾਰੀ-ਵਾਰੀ ਅਸੀਂ ਤੁਹਾਨੂੰ ਰਿਕਵੈਸਟ ਕਰ ਰਹੇ ਹਾਂ ਕਿ ਵੀਡੀਓ ਨੂੰ ਐਂਡ ਤੱਕ ਬਣੇ ਰੱਖਿਓ। ਤੁਹਾਡੀ ਬਹੁਤ ਵਧੀਆ ਜਾਣਕਾਰੀ ਵਾਸਤੇ ਅਸੀਂ ਗੱਲਾਂ ਕਰ ਰਹੇ ਹਾਂ ਜੀ। ਮਤਲਬ ਮੈਂ ਪੁੱਛਣਾ ਚਾਹੁੰਦਾ, ਹਾਂਜੀ ਪ੍ਰਿਤਪਾਲ ਜੀ, ਤੁਸੀਂ ਨਸਲਾਂ ਛੱਡ ਰਹੇ ਸੱਪਾਂ ਦੀਆਂ ਅਲੱਗ-ਅਲੱਗ, ਤੇ ਕਿਰਪਾ ਕਰਕੇ ਇਹ ਦੱਸੋ ਆਪਣੇ ਆਡੀਅנס ਨੂੰ ਕਿ ਆਪਣੇ ਪੰਜਾਬ ਦੇ ਵਿੱਚ ਜੋ ਨਸਲਾਂ ਪਾਈਆਂ ਕਿੰਨੀਆਂ ਜਾਂਦੀਆਂ ਨੇਗੀਆਂ, ਕੁੱਲ ਕਿੰਨੀਆਂ ਨਸਲਾਂ ਨੇ ਇੱਥੇ? ਜੇ ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ ਜੀ, ਤਾਂ ਬਾਈ ਜੀ ਨੇ ਬੜਾ ਵਧੀਆ ਸਵਾਲ ਕੀਤਾ ਹੈ। ਤਕਰੀਬਨ 4 ਕੁ ਨਸਲਾਂ ਨੇ ਨੌਨ ਵੈਨਮ, ਤੇ 4 ਕੁ ਨਸਲਾਂ ਨੇ ਜਿਨ੍ਹਾਂ ਦੇ ਵਿੱਚ ਕੋਈ ਜ਼ਹਿਰ ਨਹੀਂ ਹੁੰਦਾ। ਵੈਸੇ ਜ਼ਹਿਰ ਤਾਂ ਤਕਰੀਬਨ ਸਾਰੇ ਹੀ ਸੱਪਾਂ 'ਚ ਹੁੰਦਾ ਹੈ। ਤਾਂ ਜਿਹੜੇ ਨੌਨ ਵੈਨਮ ਨੇ ਉਹਨਾਂ 'ਚ ਇੱਦਾਂ ਦਾ ਹੁੰਦਾ ਹੈ ਕਿ ਬੰਦੇ ਨੂੰ ਬਿਨਾਂ ਜ਼ਹਿਰ ਵਾਲਾ ਸੱਪ ਕੱਟ ਲਿਆ, ਕਈ ਵਾਰ ਬੰਦੇ ਨੂੰ ਘਬਰਾਹਟ ਇੰਨੀ ਹੋ ਜਾਂਦੀ ਹੈ, ਉਲਟੀਆਂ ਚੱਕਰ ਲੱਗ ਜਾਂਦੇ ਨੇ, ਬੁਖਾਰ ਵੀ ਹੋ ਜਾਂਦਾ ਤੇ ਸਕਿਨ ਰੋਗ ਵੀ ਲੱਗ ਜਾਂਦਾ। ਪਰ ਇਹਨਾਂ ਦੇ ਵਿੱਚ ਹੁਣ ਆਪਣੇ ਕੋਲ ਜਿਹੜੇ ਸਾਡੇ ਕੋਲ 4 ਨੇ ਜੀ, ਮਤਲਬ ਕਿ ਇੱਕ ਤਾਂ ਕੋਬਰਾ ਹੈਗਾ ਜੀ ਸਾਡੇ ਕੋਲ, ਨਿਊਰੋਟੌਕਸਨ, ਤੇ ਸਾਡੇ ਕੋਲ ਰਸਲ ਵੈਪਰ ਵੀ ਹੈਗਾ, ਤੇ ਸਾਡੇ ਕੋਲ ਭਾਰਤ ਦਾ ਸਭ ਤੋਂ ਖਤਰਨਾਕ ਕਾਮਨ ਕਰੈਤ ਸੰਖਚੂੜ ਕਾਲਾ ਕੋਡੀਆਂ ਵਾਲਾ, ਉਹ ਵੀ ਲਾਸਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਲੋ ਜੀ ਦੋਸਤੋ, ਅਸੀਂ ਹੁਣ ਇੱਕ ਬਹੁਤ ਹੀ ਪਿਆਰਾ ਜਿਹਾ ਕੋਬਰਾ ਛੱਡ ਰਹੇ ਹਾਂ ਤੁਹਾਡੇ ਸਾਹਮਣੇ। ਫੁੱਲ ਨਿਊਰੋਟੌਕਸਨ, ਜਿਹੜਾ ਪੰਜਾਬ ਦੇ ਵਿੱਚ ਜਿਹਨੂੰ ਆਪਾਂ ਕੋਬਰਾ ਕਹਿ ਦਿੰਦੇ ਆ ਜੀ, ਉਹ ਤੁਹਾਨੂੰ ਦਿਖਾਵਾਂਗੇ ਜੀ। ਦੇਖੋ ਇਹਦਾ ਪੈਟਰਨ, ਇਸ ਤਰ੍ਹਾਂ ਦਾ ਸੱਪ ਜੇ ਬੰਦੇ ਨੂੰ ਬਾਈਟ ਕਰੇਗਾ, ਸੋ ਦੋਸਤੋ 40 ਕੁ ਮਿੰਟ ਦਾ ਟਾਈਮ ਹੁੰਦਾ ਹੈ। ਜੇ ਫਸਟ ਟ੍ਰੀਟ ਆਪਾਂ ਮਿਲ ਗਿਆ, ਆਪਾਂ ਨੂੰ ਫਸਟ ਟ੍ਰੀਟ ਕਰਨ ਦੇ ਨਾਲ ਆਪਾਂ ਨੂੰ ਟਾਈਮ ਵੀ ਵੱਧ ਮਿਲਦਾ। ਪ੍ਰਿਤਪਾਲ ਜੀ, ਆਪਣੇ ਕਿਰਪਾ ਕਰਕੇ ਇਹ ਵੀ ਦੱਸ ਦਿਓ ਕਿ ਚਲੋ ਸੱਪ ਦੇ ਡੰਗਣ ਤੇ ਫਸਟ ਟ੍ਰੀਟ ਕਰਨਾ ਚਾਹੀਦਾ ਹੈਗਾ, ਜਿਹਨੂੰ ਮੁੱਢਲੀ ਸਹਾਇਤਾ ਕਹਿੰਦੇ ਆਪਣੇ ਸਕੂਲਾਂ 'ਚ ਪੜ੍ਹਾਇਆ ਜਾਂਦਾ, ਤੇ ਉਹ ਫਸਟ ਟ੍ਰੀਟ ਕਰਨਾ ਕਿੱਦਾਂ ਜੀ, ਉਹ ਵੀ ਦੱਸੋ ਮਾੜਾ ਜੀ। ਦੇਖੋ ਦੋਸਤੋ, ਵੀਡੀਓ ਤੇ ਐਂਡ ਤੱਕ ਬਣੇ ਰਹੋ ਜੀ। ਅਸੀਂ ਉਹ ਪੂਰਾ ਐਂਡ ਤੱਕ ਦਿਖਾਵਾਂਗੇ ਕਿ ਫਸਟ ਟ੍ਰੀਟ ਕੀ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਦਾ ਸੱਪ ਜੇ ਲੜਦਾ ਹੈ, IM ਲੜਦਾ ਹੈ, ਤਾਂ ਥੋੜਾ ਜਿਹਾ ਬੰਦੇ ਨੂੰ ਵੱਧ ਟਾਈਮ ਮਿਲ ਜਾਂਦਾ। ਜੇ ਇੰਟਰਾਵੀਨਸ ਨਾੜੀ ਦੇ ਵਿੱਚ ਡੰਗ ਲੱਗਦਾ ਤਾਂ 35 ਤੋਂ 40 ਮਿੰਟ ਦਾ ਟਾਈਮ ਹੁੰਦਾ ਹੈ, ਜਿਹਦੇ ਵਿੱਚੋਂ ਕਿ 20 ਕੁ ਮਿੰਟਾਂ ਬਾਅਦ ਬੰਦੇ ਨੂੰ ਅੱਖਾਂ ਤੋਂ ਦਿਸਣਾ ਬੰਦ ਹੋ ਜਾਂਦਾ ਜੀ, ਬਿਲਕੁਲ ਅੱਖਾਂ ਕੇ ਹਨੇਰਾ ਆ ਜਾਂਦਾ ਜੀ। ਬੋਲਣ ਦੇ ਵਿੱਚ ਦਿੱਕਤ ਆ ਜਾਂਦੀ ਹੈ, ਜਿਸ ਤਰ੍ਹਾਂ ਕਿ ਸ਼ਰਾਬੀ ਬੋਲਦਾ ਹੈ ਇਸ ਤਰ੍ਹਾਂ ਬੋਲੂਗਾ ਜੀ। ਪੈਰ ਲੜ ਖੜਾਊਗਾ, ਚੱਲਣ ਦੇ ਵਿੱਚ ਦਿੱਕਤ ਆਊਗੀ, ਬੋਲਣ ਦੇ ਵਿੱਚ ਦਿੱਕਤ ਆਊਗੀ, ਤੇ ਅੱਖਾਂ ਤੋਂ ਧੁੰਦਲਾਪਨ, ਪੁਤਲੀ ਫੈਲ ਜਾਏਗੀ। ਇੱਕ ਦੀਆਂ 4-4 ਚੀਜ਼ਾਂ ਦਿਖਣ ਲੱਗ ਜਾਂਦੀਆਂ ਜਦੋਂ ਇਸ ਤਰ੍ਹਾਂ ਦਾ ਸੱਪ ਬਾਈਟ ਕਰੇ। ਲਓ ਜੀ, ਇਹ ਹੈਗਾ ਜੀ ਜਿਹਨੂੰ ਆਮ ਪਿੰਡਾਂ ਦੇ ਵਿੱਚ ਪਹਿਲਾਂ ਪਦਮ ਵੀ ਕਹਿੰਦੇ ਸਨ ਜੀ। ਜੇ ਬਾਈਟ ਕਰਦਾ ਜੀ ਫੁੱਲ ਨਿਊਰੋਟੌਕਸਨ, 40 ਕੁ ਮਿੰਟ ਦਾ ਟਾਈਮ ਹੁੰਦਾ ਬੰਦੇ ਕੋਲ ਜੀ। 40 ਮਿੰਟਾਂ 'ਚ ਵਿੱਚ ਕੀ ਡੈਥ ਵੀ ਹੋ ਸਕਦੀ ਹੈ, ਕਿ 20 ਮਿੰਟਾਂ ਬਾਅਦ ਅੱਖਾਂ ਤੋਂ ਬਿਲਕੁਲ ਦਿਸਣਾ ਬੰਦ ਹੋ ਜਾਏਗਾ ਜੀ। ਬੋਲਣ ਦੇ ਵਿੱਚ ਦਿੱਕਤ ਆਏਗੀ, ਜਿਸ ਤਰ੍ਹਾਂ ਸ਼ਰਾਬੀ ਬੋਲਦੇ ਨੇ, ਦਾਰੂ ਪੀਤੀ ਹੁੰਦੀ ਹੈ ਜੀ, ਇਸ ਤਰ੍ਹਾਂ ਬੋਲਣ ਦੇ ਵਿੱਚ। ਤੇ ਪ੍ਰਿਤਪਾਲ ਜੀ, ਇੱਕ ਆਪਾਂ ਦੇਖਦੇ ਆਂਗੇ ਕਿ ਫਿਲਮਾਂ ਦੇ ਵਿੱਚ ਦੇਖਦੇ ਜੀ ਕਿ ਬੰਦਾ ਕਹਿੰਦੇ ਜੀ ਸੱਪ ਕਦਮ ਪੱਟਣਾ ਦਿੰਦਾ ਕਦਮ, ਇੱਦਾਂ ਗੱਲਾਂ ਇਸ ਤਰ੍ਹਾਂ ਦੇ ਕੁਝ ਨਹੀਂ ਹੁੰਦਾ ਜੀ। ਤਕਰੀਬਨ ਕੋਈ ਵੀ ਸੱਪ ਲੜ ਜੇ 35 ਤੋਂ 40 ਮਿੰਟ ਦਾ ਟਾਈਮ ਹੁੰਦਾ ਜੀ। ਇਹ ਦੇਖੋ ਆਪਣੀ ਨੇ ਰੀਅਲ ਦੁਨੀਆ ਦੇਖ ਲਈ, ਉਹਦੇ ਵਿੱਚ ਜਾਨ ਨੂੰ ਬਹੁਤ ਹੀ ਕਾਲਾ ਹੈ। ਸੋ ਦੋਸਤੋ, ਇਸ ਤਰ੍ਹਾਂ ਦਾ ਜੀ ਸੱਪ ਲੜਦਾ ਜੀ ਆਪਣੇ ਘਰ ਦੇ ਵਿੱਚ ਆ ਜੇ, ਚਾਦਰ ਕੱਪੜਾ ਉੱਪਰ ਫੈਂਕ ਦਿਓ ਤਾਂ ਕਿ ਰੁਕ ਜੇ ਜੀ। ਇਹ ਦੇਖੋ ਜੀ, ਇਹ ਮਾਦਾ ਫੀਮੇਲ ਹੈ ਜੀ। ਇਹਨੂੰ ਇਸ ਦੁਨੀਆ ਦੇ ਵਿੱਚ ਆਪਾਂ ਲੀਫ ਕਰਨ ਜਾ ਰਹੇ ਹਾਂ। ਉਤਲੀ ਫੈਲ ਜਾਂਦੀ ਹੈ ਜੀ 20 ਕੁ ਮਿੰਟਾਂ ਬਾਅਦ। 35 ਤੋਂ 40 ਮਿੰਟਾਂ 'ਚ ਬਿਲਕੁਲ ਬੰਦਾ ਅੰਨਾ ਵੀ ਹੋ ਸਕਦਾ ਹੈ, ਜ਼ੁਬਾਨ ਤੋਂ ਸੀ ਬੋਲਿਆ ਨਹੀਂ ਜਾਊਗਾ। ਇਹ ਦੇਖੋ ਜੀ, ਬਹੁਤ ਕਾਲੇ ਨੇ। ਇਹ ਆਪਣੀ ਰੀਅਲ ਦੁਨੀਆ ਦੇ ਵਿੱਚ ਨਹੀਂ ਤਾਂ ਜੀ ਬਿਲਕੁਲ ਇਹ ਮੁੜ ਕੇ ਨਹੀਂ ਆਉਂਦਾ, ਉਧਰ ਨੂੰ ਵੱਜੇਗਾ। ਸਪੈਂਸ ਦਾ ਨਿਸ਼ਾਨ ਦੇਖੋ ਜੀ, ਜਿਹਨੂੰ ਲੋਕ ਕੌਦੀ ਪੈਡ ਕਹਿੰਦੇ ਆ ਜੀ, ਕੋਈ ਤਰਸੂਲ। ਮਾੜਾ ਜਿਹਾ ਜ਼ੂਮ ਕਰਕੇ ਦਿਖਾ ਦਿਓ ਜੀ। ਇਹਦੇ ਫਣ ਦੇ ਉੱਤੇ ਇੱਕ ਨਿਸ਼ਾਨ ਬਣਿਆ ਹੁੰਦਾ ਜੀ, ਜਿਹਨੂੰ ਕਿ ਕੋਈ ਗਊ ਦੀ ਪੈਡ ਕਹਿ ਦਿੰਦਾ ਜੀ,
ਤੇ ਕੋਈ ਕਹਿੰਦਾ ਜੀ ਤਰਸੂਲ ਦਾ ਨਿਸ਼ਾਨ ਬਣਿਆ। ਦੇਖੋ ਜੀ ਆਪਣੀ ਰੀਅਲ ਦੁਨੀਆ ਦੇ ਵਿੱਚ ਜਾ ਰਹੇ ਜੀ। ਇਹ ਲੋਕਾਂ ਦੇ ਘਰਾਂ ਦੇ ਵਿੱਚ ਉਹ ਸੱਪ ਫੜੇ ਹੋਏ ਨੇ ਜਿਨ੍ਹਾਂ ਨੂੰ ਰਹਿائشੀ ਇਲਾਕੇ ਤੋਂ ਦੂਰ ਜੰਗਲ ਦੇ ਵਿੱਚ ਰਿਲੀਫ ਕੀਤਾ ਜਾ ਰਿਹਾ ਜੀ। ਲੋ ਜੀ ਦੋਸਤੋ, ਵੀਡੀਓ ਥੋੜੀ ਜੀ ਜ਼ਿਆਦਾ ਲੰਬੀ ਹੋ ਸਕਦੀ ਹੈ ਪਰ ਤੁਹਾਨੂੰ ਫਸਟ ਟ੍ਰੀਟ ਹੋਰ ਬਹੁਤ ਵਧੀਆ ਜਾਣਕਾਰੀ ਅਸੀਂ ਦੇ ਰਹੇ ਹਾਂ। ਆਪਾਂ ਜਿੱਥੇ ਹੋਰ ਰੀਲਾਂ ਦੇਖਦੇ ਹਾਂ ਉੱਥੇ ਹੋਰ ਵੀਡੀਓ ਦੇਖਦੇ ਹਾਂ, ਬਹੁਤ ਜ਼ਿਆਦਾ ਟਾਈਮ ਆਪਾਂ ਇੱਧਰ ਉੱਧਰ ਵੀ ਕਈ ਵਾਰੀ ਬਿਨਾਂ ਵਜ੍ਹਾ ਤੋਂ ਵੀ ਖਰਾਬ ਕਰ ਦਿੰਦੇ ਆ, ਤਾਂ ਕਈ ਵਾਰੀ ਇਨਸਾਨ ਆਪਣਾ ਬਹੁਤ ਹੀ ਕੀਮਤੀ ਟਾਈਮ ਸੌਂ ਕੇ ਵੀ ਗੁਜ਼ਾਰ ਦਿੰਦਾ। ਸੋ ਦੋਸਤੋ 15 ਤੋਂ 20 ਮਿੰਟ ਦੀ ਵੀ ਵੀਡੀਓ ਹੋ ਸਕਦੀ ਹੈ, ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਸਾਡੇ ਕੋਲ ਸੱਪ ਹੀ ਬਹੁਤ ਜ਼ਿਆਦਾ ਹੈ, ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿੰਨੀ ਵੀ ਜਾਣਕਾਰੀ ਸਾਨੂੰ ਪਰਮਾਤਮਾ ਵੱਲੋਂ ਸਾਨੂੰ ਜਿੰਨੀ ਸਾਨੂੰ ਸੋਝੀ ਹੈ ਕਿ ਉਹ ਤੁਹਾਡੇ ਤੱਕ ਪਹੁੰਚਾਈ ਜਾਵੇ। ਜੋ ਵੀ ਗੱਲ ਕਰਾਂਗੇ ਜੈਨੂਇਨ ਕਰਾਂਗੇ ਜੀ, ਡੁਪਲੀਕੇਟ ਕਿਸੇ ਪ੍ਰਕਾਰ ਦੀ ਕੋਈ ਗੱਲ ਨਹੀਂ ਹੋਏਗੀ। ਨਾ ਇਹਨਾਂ ਦਾ ਜ਼ਹਿਰ ਕੱਢਿਆ ਜਾਂਦਾ, ਨਾ ਇਹਨਾਂ ਦੇ ਦੰਦ ਤੋੜੇ ਜਾਂਦੇ ਨੇ। ਬਾਜਤ ਜਿਵੇਂ ਕਿਸੇ ਦੇ ਘਰ ਤੋਂ ਫੜਿਆ ਤਾਂ ਬਾਜਤ ਬਿਲਕੁਲ ਸੇਫਟੀ ਦੇ ਨਾਲ ਹੀ ਉਹਨੂੰ ਜੰਗਲ ਦੇ ਵਿੱਚ ਰਿਲੀਫ ਕੀਤਾ ਜਾਂਦਾ ਹੈ। ਇਹ ਤੁਹਾਨੂੰ ਦਿਖਾ ਰਹੇ ਜੀ ਕੋਈ ਕੋਬਰਾ। ਪ੍ਰਿਤਪਾਲ ਜੀ ਇੱਕ ਹੋਰ ਆਪਾਂ ਗੱਲ ਦੇਖਦੇ ਹਾਂਗੇ, ਸੱਪ ਡੰਗਦਾ ਗਾ ਤੇ ਲੋਕ ਲੈ ਕੇ ਭੱਜਦੇ ਨੇ ਮਰੀਜ਼ ਨੂੰ, ਡਾਕਟਰ ਨੂੰ ਛੱਡ ਕੇ। ਹਾਂਜੀ ਸੌਰੀ ਥੋੜੇ ਆਡੀਓ ਸੈੱਟ ਕਰ ਰਹੇ, ਠੀਕ ਹੈ ਜੀ। ਗੱਲ ਦੇਖਦੇ ਜੀ ਆਪਾਂ ਕਿ ਜਿੱਦਾਂ ਬੰਦੇ ਦੇ ਸੱਪ ਨੇ ਡੰਗ ਮਾਰਿਆ, ਲੋਕ ਸੱਪ ਮਰੀਜ਼ ਨੂੰ ਬਾਬਿਆਂ ਵੱਲ ਲੈ ਕੇ ਭੱਜਦੇ ਨੇਗੇ, ਤੇ ਜਦੋਂ ਸੱਪ ਡੰਗ ਮਾਰਦਾ ਤਾਂ ਜੀ ਇਹਨਾਂ ਕੋਲ ਜਾਣਾ ਸਹੀ ਹੈ ਜਾਂ ਗਲਤ, ਦੱਸਿਓ ਜੀ। ਦੇਖੋ ਜੀ, ਕੋਈ ਕਿਸੇ ਪ੍ਰਕਾਰ ਦੀ ਸਹੂਲਤ ਨਹੀਂ ਸੀ ਹੁੰਦੀ ਪਿੰਡਾਂ ਦੇ ਵਿੱਚ। ਪਿੰਡਾਂ 'ਚ ਸੱਪ ਲੜ ਜਾਂਦਾ ਸੀ ਤਾਂ ਡੇਰਿਆਂ ਦੇ ਵਿੱਚ ਬਾਬਿਆਂ ਦੇ ਕੋਲ ਲਿਜਾਇਆ ਜਾਂਦਾ ਸੀ। ਸੋ ਰਿਕਵੈਸਟ ਹੈ ਜੀ, ਹੱਥ ਜੋੜ ਕੇ ਜੇ ਕਿਸੇ ਬਾਬੇ ਨੂੰ ਵੀ ਇਸ ਤਰ੍ਹਾਂ ਦਾ ਸੱਪ ਬਾਈਟ ਕਰੇਗਾ ਨਾ, ਜਿਹੜਾ ਕਹਿੰਦਾ ਮੈਂ ਥੋੜਾ ਕਰਕੇ ਜਾਂ ਮਣਕੇ ਦੇ ਨਾਲ, ਜਿਹੜੇ ਬਾਬੇ ਸੱਪਾਂ ਤੋਂ ਬਚਾਉਂਦੇ ਨੇ ਉਹ ਸੱਪ ਉਹ ਸਨ ਜੀ ਜਿਹੜੇ ਅਸੀਂ ਪਹਿਲੇ ਟਾਈਮ ਦੇ ਵਿੱਚ ਰਿਲੀਜ਼ ਕੀਤੇ ਨੇ, ਜਿਹਨਾਂ ਨੂੰ ਕਹਿੰਦੇ ਵੀ ਰੈਡ ਸਨੇਕ। ਉਹ ਬਾਈਟ ਕਰਕੇ ਆਪਾਂ ਬਾਬੇ ਦੇ ਕੋਲ ਲੈ ਕੇ ਬਾਬੇ ਨੇ ਬਚਾ ਲੈਣਾ ਜੀ। ਜੇ ਇਸ ਤਰ੍ਹਾਂ ਦਾ ਸੱਪ ਬਾਈਟ ਕਰਦਾ ਹੈ, ਫੁੱਲ ਨਿਊਰੋਟੌਕਸਿਨ 35 ਤੋਂ 40 ਮਿੰਟ ਦਾ ਦੋਸਤੋ ਟਾਈਮ ਹੁੰਦਾ ਹੈ। ਇਹਦੇ ਪਿੱਛੇ ਪੈਟਰਨ ਦਾ ਨਿਸ਼ਾਨ ਹੈ, ਬਕਾਇਦਾ ਇਹ ਫਣਧਾਰੀ ਹੁੰਦੇ ਨੇ, ਇਹਨਾਂ ਦੀਆਂ ਕੁਦਰਤ ਵੱਲੋਂ ਨਿਸ਼ਾਨੀਆਂ ਨੇ ਵੀ ਇਹ ਜ਼ਹਿਰੀਲੇ ਸੱਪ ਨੇ। ਮਤਲਬ ਤੁਹਾਡਾ ਕਹਿਣ ਦਾ ਇਹ ਹੈ ਕਿ ਉਹ ਸਿਰਫ ਲੋਕਾਂ ਨੂੰ ਗਲਤ ਗਾਈਡ ਕਰ ਰਹੇ ਨੇ, ਉਹਨਾਂ ਦੀ ਜ਼ਿੰਦਗੀ ਨਾਲ ਖੇਡ ਰਹੇ ਨੇਗੇ, ਸਿਰਫ ਕੁਝ ਪੈਸੇ ਕਮਾਉਣ ਦੇ ਲਈ, ਕਿ ਉਹਨਾਂ ਸੱਪਾਂ ਦੇ ਇਲਾਜ ਕਰਦੇ ਨੇ ਜੋ ਬਿਨਾਂ ਜ਼ਹਿਰ ਵਾਲੇ ਨੇਗੇ, ਤੇ ਇਹਨਾਂ ਵਾਰੀ ਉਹ ਹੱਥ ਖੜੇ ਕਰ ਦਿੰਦੇ ਨੇ। ਦੋਸਤੋ ਇਸ ਤਰ੍ਹਾਂ ਦਾ ਸੱਪ ਨਾ ਬੀਣ ਤੇ ਆ ਸਕਦਾ ਜੀ, ਨਾ ਇਸ ਤਰ੍ਹਾਂ ਦੇ ਸੱਪ ਦੁੱਧ ਪੀਂਦੇ ਆ ਜੀ, ਤੇ ਨਾ ਹੀ ਇਹਨਾਂ ਦੇ ਕੰਨ ਹੁੰਦੇ ਆ ਜੀ। ਸੱਪ ਕਦੇ ਦੁੱਧ ਨਹੀਂ ਪੀਂਦਾ ਜੀ, ਸੱਪ ਹੈਗਾ ਨੌਨ ਵੈਜ। ਸੋ ਦੋਸਤੋ ਇਸ ਤਰ੍ਹਾਂ ਦਾ ਸੱਪ ਕਦੇ ਵੀ ਦੁੱਧ ਨਹੀਂ ਪੀਂਦਾ। ਸੱਪ ਕੋਈ ਵੀ ਦੁੱਧ ਨਹੀਂ ਪੀਂਦਾ ਇੱਕ ਆਪਾਂ ਕਿਉਂਕਿ ਦੇਖਦੇ ਇਹਦੇ ਵਿੱਚ ਐਗਜ਼ਾਈਮ ਹੀ ਨਹੀਂ ਹੈਗੇ ਦੁੱਧ ਨੂੰ ਹਜ਼ਮ ਕਰਨ ਵਾਸਤੇ। ਲੋਕੀ ਦੁੱਧ ਪਿਆਉਣ ਵਾਸਤੇ ਜਾਂਦੇ ਆ ਜੀ, ਸਾਨੂੰ ਜੋੜਾ ਸੱਪਾਂ ਦਾ ਚਾਹੀਦਾ ਜੀ, ਦੁੱਧ ਪਿਲਾਉਣਾ ਹੈ, ਇਹ ਸਭ ਫੇਕ ਗੱਲਾਂ ਨੇ। ਸੋ ਦੋਸਤੋ ਜਦੋਂ ਦੂਸਰਾ ਕੋਬਰਾ ਛੱਡਾਂਗੇ ਇੱਕ ਬੜਾ ਵਧੀਆ ਮੈਸੇਜ ਦੇ ਕੇ ਜਾਵਾਂਗੇ ਜੀ। ਜੇ ਗੱਲ ਚੰਗੀ ਲੱਗੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਗੱਲਾਂ ਉਨੀਆਂ ਕੀ ਬੋਲਾਂਗੇ ਜਿੰਨੀਆਂ ਕਿ ਸਾਨੂੰ ਪਤਾ ਹੈ, ਪਰ ਕੁਝ ਗੱਲਾਂ ਐਸੀਆਂ ਨੇ ਕਿ ਲੋਕਾਂ ਤੱਕ ਜਾਣੀਆਂ ਬਹੁਤ ਜ਼ਰੂਰੀ ਨੇ। ਹੁਣ ਇਹਨੂੰ ਵੀ ਆਪਾਂ ਥੋੜੇ ਟਾਈਮ ਤੇ ਰਿਲੀਫ ਕਰਾਂਗੇ। ਇਹ ਗੱਲ ਕੱਟ ਰਿਹਾਗਾ ਤੇ ਜੀ ਕਿ ਇੱਛਾਧਾਰੀ ਸੱਪ ਹੁੰਦੇ ਸੀਗੇ ਇੱਕ ਟਾਈਮ ਆਪਾਂ ਦੇਖਦੇ ਆਂਗੇ, ਫਿਲਮਾਂ ਦੇ ਵਿੱਚ ਆਪਾਂ ਦਿਖਾਏ ਜਾਂਦੇ ਨੇ। ਇੱਛਾਧਾਰੀ ਸੱਪ ਅੱਜ ਦੀ ਘੜੀ ਮਿਲਦੇ ਨੇ ਜੀ। ਸੋ ਦੋਸਤੋ ਬੜੀ ਵਧੀਆ ਗੱਲ ਕਹੀ ਹੈ ਜੀ। ਇਹ ਗੱਲਾਂ ਪਰਦੇ ਦੇ ਪਿੱਛੇ ਇਸ ਤਰ੍ਹਾਂ ਕਿ ਟੀਵੀ ਜਾਂ ਫਿਲਮਾਂ ਦੇ ਵਿੱਚ ਵਧੀਆ ਲੱਗਦੀਆਂ ਨੇ, ਤੇ ਇਸ ਕਲਯੁਗ ਦੇ ਸਮੇਂ ਦੇ ਵਿੱਚ ਤਾਂ ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਨਾ ਕੋਈ ਇੱਛਾਧਾਰੀ ਸੱਪ, ਨਾ ਕੋਈ ਮਣੀ। ਹਾਂ ਸਤਯੁਗ ਵੇਲੇ ਪਹਿਲੀ ਸਦੀ ਦੀ ਕੋਈ ਗੱਲ ਕਰਦਾ ਹੋਵੇ ਆਪਾਂ ਕਹਿ ਨਹੀਂ ਸਕਦੇ। ਸੋ ਦੋਸਤੋ ਇਹੋ ਜਿਹੇ ਸੱਪਾਂ ਤੋਂ ਬਚਾ ਕੇ ਰੱਖਣਾ ਚਾਹੀਦਾ ਆਪਣੇ ਆਪ ਨੂੰ। ਘਰਾਂ ਦੇ ਵਿੱਚ ਸੇਫਟੀ ਜਾਲੀ ਦੇ ਵਿੱਚ ਕੋਈ ਸੁਰਾਖ ਨਹੀਂ ਹੋਣਾ ਚਾਹੀਦਾ, ਦਰਵਾਜ਼ਿਆਂ ਦੇ ਵਿੱਚ ਨੀਚੇ ਸਪੇਸ ਨਹੀਂ ਹੋਣੀ ਚਾਹੀਦੀ। ਕਿਸੇ ਮਣਕੇ ਵਾਲੇ ਦੇ ਕਿਸੇ ਥੌਲੇ ਤੇ ਕਿਤੇ ਵਿਸ਼ਵਾਸ ਨਹੀਂ ਕਰਨਾ। ਜਿਹੜਾ ਸਰਕਾਰੀ ਜ਼ਿਲ੍ਹੇ ਦਾ ਆਪਣੇ ਨੇੜੇ ਹਸਪੀਟਲ ਹੈ ਉੱਥੇ ਜਾਣਾ ਹੈ। ਇਸ ਕੋਬਰਾ ਛੱਡਣ ਤੋਂ ਬਾਅਦ ਅਗਲੇ ਕੋਬਰੇ ਵਾਸਤੇ, ਜਿਸ ਤਰ੍ਹਾਂ ਕਿ ਜਿਸ ਬੰਦੇ ਨੂੰ ਸੱਪ ਦੀ ਬਾਈਟ ਹੋ ਗਈ, ਕਿ ਉਹ ਫਸਟ ਟ੍ਰੀਟ ਕੀ ਕਰੇ ਉਹ ਲਾਸਟ 'ਚ ਦੱਸਾਂਗੇ। ਤੇ ਮੌਕੇ ਦੇ ਉੱਤੇ ਜਿਵੇਂ ਜਿਸ ਬੰਦੇ ਕੋਲ ਬਾਈਕ ਹੈ, ਕਿਸੇ ਕੋਲ ਗੱਡੀ ਹੈ, ਉਹ ਕੀ ਕਰੇਗਾ ਉਹ ਅਗਲਾ ਕੋਬਰਾ ਛੱਡਾਂਗੇ ਜਦੋਂ ਉਦੋਂ ਗੱਲ ਕਰਦੇ ਜੀ। ਪਹਿਲਾਂ ਇਹਨੂੰ ਆਪਾਂ ਜੀ ਰੀਅਲ ਦੁਨੀਆ ਦੇ ਵਿੱਚ ਆਜ਼ਾਦ ਕਰੀਏ, ਠੀਕ ਹੈ ਜੀ। ਇਹ ਦੇਖੋ ਜੀ, ਇਹ ਆਪਣੀ ਰੀਅਲ ਦੁਨੀਆ ਦੇ ਵਿੱਚ ਕੈਮਰਾਮੈਨ ਨੂੰ ਬੇਨਤੀ ਹੈ ਜੀ ਥੋੜਾ ਜਿਹਾ ਨੇੜੇ ਆ ਕੇ। ਇਹ ਵੀ ਇਹਨਾਂ ਦੀ ਬੜੀ ਬਹਾਦਰੀ ਹੈ ਜੀ, ਜਿਹੜੀਆਂ ਤੁਹਾਡੇ ਤੱਕ ਇਹ ਸ਼ਾਟ ਦਿਖਾ ਰਹੇ ਨੇ। ਇਹ ਵੀ ਵਿਚਾਰੇ ਬਹੁਤ ਹੀ ਰਿਸਕ ਲੈ ਕੇ ਸਾਡੇ ਕਹਿਣ ਮੁਤਾਬਕ ਕਿ ਇਹ ਦੇਖੋ ਨਿਸ਼ਾਨ ਬਣਿਆ ਜੀ। ਕਈ ਇਹਨੂੰ ਤਰਸੂਲ ਦਾ ਨਿਸ਼ਾਨ ਕਹਿੰਦੇ ਆ ਦੋਸਤੋ, ਤਾਂ ਕਈ ਇਹਨੂੰ ਗਊ ਦੀ ਪੈੜ ਕਹਿੰਦੇ। ਤਾਂ ਕੁਦਰਤ ਵੱਲੋਂ ਇਹਨਾਂ ਦੀ ਖੂਬਸੂਰਤੀ ਵਾਸਤੇ ਇਹ ਪੈਟਰਨ ਲਾਏ ਗਏ ਨੇ ਜੀ, ਨਾ ਕਿ ਇਹ ਤਰਸੂਲ ਦਾ ਨਿਸ਼ਾਨ ਹੈ, ਨਾ ਕਿ ਗਊ ਦੀ ਪੈੜ ਹੈ। ਇਹਨਾਂ ਦੀ ਖੂਬਸੂਰਤੀ ਵਾਸਤੇ ਕਈ ਵਾਰੀ ਆਪਾਂ ਬਾਹਰਲੀਆਂ ਕੰਟਰੀ ਨੇ ਦੇਖਦੇ ਹਾਂ ਕਿ ਤੋਤਿਆਂ ਦੇ 15-15 18-18 ਰੰਗ ਹੁੰਦੇ ਆ। ਜਿਸ ਤਰ੍ਹਾਂ ਕਿ ਆਪਾਂ ਮੋਰ ਨੂੰ ਗਿਣ ਲਓ ਜੀ, ਆਪਣਾ ਰਾਸ਼ਟਰੀ ਪੰਛੀ ਹੈ। ਮੋਰ ਦੇ ਵਿੱਚ ਕਿੰਨੇ ਹੀ ਕੁਦਰਤ ਨੇ ਰੰਗ ਪਾਏ ਨੇ ਜੀ, ਅਨੇਕਾਂ ਹੀ। ਸੋ ਦੋਸਤੋ ਇਹ ਆਪਣੀ ਰੀਅਲ ਦੁਨੀਆ ਦੇ ਵਿੱਚ ਜਾਣ ਨੂੰ ਤਿਆਰ ਹੈ। ਪਰ ਕੋਬਰੇ ਦਾ ਇਹ ਧਰਮ ਹੁੰਦਾ ਜੀ ਵੀ ਜਦੋਂ ਫਣ ਧਰ ਕੇ ਬੈਠ ਜੇ ਤਾਂ ਸਾਹਮਣੇ ਵਾਲੇ ਨੂੰ ਕਹਿੰਦਾ ਜਾਂ ਵੀ ਤੂੰ ਪਿੱਛੇ ਹਟ ਜਾ, ਜਾਂ ਤੂੰ ਨਹੀਂ, ਜਾਂ ਫਿਰ ਅੱਜ ਮੈਂ ਨਹੀਂ। ਇਹਦਾ ਇੱਕੋ ਹੀ ਗੱਲ ਹੁੰਦੀ ਹੈ ਜੀ, ਜ਼ਿਆਦਾ ਨਹੀਂ। ਇਹ ਹੁਣ ਆਪਣੀ ਰੀਅਲ ਦੁਨੀਆ ਦੇ ਵਿੱਚ ਇਹਨੂੰ ਆਪਾਂ ਆਜ਼ਾਦ ਕਰ ਲਿਆ ਜੀ। ਦੇਖੋ ਕੈਮਰਾਮੈਨ ਨੂੰ ਬੇਨਤੀ ਹੈ ਕਿ ਇਹਨੂੰ ਬਿਲਕੁਲ ਆਪਾਂ ਜਾਂਦੇ ਨੂੰ ਦਿਖਾਣਾ ਜੀ ਵੀ ਆਪਣੀ ਰੀਅਲ ਦੁਨੀਆ ਦੇ ਵਿੱਚ ਚਲਿਆ ਗਿਆ। ਦੇਖੋ ਕੁਛ ਟਾਈਮ ਦੇ ਵਿੱਚ ਹੀ
ਅਜੇ ਖਤਰਾ ਮਹਿਸੂਸ ਕਰ ਰਿਹਾ ਜੀ, ਆਪਣੀ ਸੈਲਫ ਡਿਫੈਂਸ ਦੇ ਵਿੱਚ ਹੀ ਕਾਰਵਾਈ ਪਾਉਂਦਾ ਹੁੰਦਾ। ਜਦੋਂ ਉਹਨੂੰ ਪਤਾ ਲੱਗ ਗਿਆ ਕਿ ਇਹ ਦੇਖੋ ਜੀ, ਇਹ ਦੇਖੋ ਕਿੰਨੀ ਸਪੀਡ ਨਾਲ ਗਿਆ ਜੀ, ਉਹਨੂੰ ਪਤਾ ਲੱਗ ਗਿਆ ਕਿ ਇਸ ਬੰਦਿਆਂ ਤੋਂ ਕੋਈ ਖਤਰਾ ਨਹੀਂ ਸੀ, ਆਪਣੀ ਰੀਅਲ ਦੁਨੀਆ ਦੇ ਵਿੱਚ ਚਲਿਆ ਗਿਆ ਜੀ। ਹਾਂਜੀ ਦੋਸਤੋ, ਵੀਡੀਓ ਥੋੜੀ ਜਿਹੀ ਵੱਡੀ ਹੋ ਸਕਦੀ ਹੈ, ਪਰ ਜੇ ਜਾਣਕਾਰੀ ਲੱਗੀ ਕਮੈਂਟ ਸ਼ੇਅਰ ਕਰਕੇ ਨੰਬਰ ਵੀ ਦੇਵਾਂਗੇ ਜੀ, ਨੰਬਰ ਤੇ ਕਮੈਂਟ ਕਰਕੇ ਕਿਰਪਾ ਕਰਕੇ ਵੀ ਦੱਸਿਓ ਤੇ ਡਾਇਰੈਕਟਲੀ ਵੀ ਗੱਲ ਕਰ ਲਿਓ, ਕਿਸੇ ਨੇ ਕੋਈ ਵੀ ਗੱਲ ਪੁੱਛਣੀ ਹੈ। 24 ਘੰਟੇ ਸਰਵਿਸ ਦੇ ਰਹੇ ਹਾਂ ਜੀ। ਕਿਤੇ ਵੀ ਇੱਕ ਅਸੀਂ ਆਲ ਇੰਡੀਆ ਵਾਈਲਡ ਲਾਈਫ ਗਰੁੱਪ ਚਲਾ ਰਹੇ ਹਾਂ, ਜਿਸ ਦੇ ਵਿੱਚ ਇੰਡੀਆ ਦੇ ਕਿਤੇ ਵੀ ਬੰਦੇ ਕੰਮ ਕਰਦੇ ਆ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਤੇ ਸਾਡੇ ਨਾਲ ਅਟੈਚਮੈਂਟ ਨੇ। ਮੰਨ ਲਓ ਕਿਤੇ ਦੇਹਰਾਦੂਨ ਤੋਂ, ਸਹਾਰਨਪੁਰ ਤੋਂ, ਮੁਰਾਦਾਬਾਦ ਤੋਂ, ਹੁਸ਼ਿਆਰ ਤੋਂ, ਫਗਵਾੜੇ ਤੋਂ, ਫਾਜ਼ਿਲਕਾ ਤੋਂ, ਬੌਰ ਤੋਂ, ਮਲੋਟ ਤੋਂ, ਜਲੰਧਰ ਤੋਂ, ਕਿਤੇ ਵੀ ਫੋਨ ਆ ਗਿਆ, ਤਕਰੀਬਨ ਜਾਂ ਸਾਨੂੰ ਫੋਨ ਆ ਗਿਆ ਤਾਂ ਸਾਡੇ ਸਾਰੇ ਟੱਚ 'ਚ ਨੇ ਗਰੁੱਪ 'ਚ ਬੰਦੇ, ਤਾਂ ਅਸੀਂ ਇਮੀਡੀਏਟ ਤੁਹਾਡੀ ਮਦਦ ਕਰ ਸਕਦੇ ਹਾਂ ਜੀ। 24 ਘੰਟੇ ਸਰਵਿਸ ਹੈਗਾ ਜੀ। ਨੰਬਰ ਹੈਗਾ ਸਾਡਾ 98151 16964। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਵਾਸਤੇ ਸਾਡਾ YouTube ਤੇ ਚੈਨਲ ਆ, ਉਹ ਵੀ ਲਾਸਟ 'ਚ ਦੱਸਾਂਗੇ ਜੀ। ਇਹ ਮੁੰਡਾ ਜੀਰਕਪੁਰ, ਮੋਹਾਲੀ, ਚੰਡੀਗੜ੍ਹ ਦਾ ਏਰੀਆ ਸਾਂਭ ਰਿਹਾ, ਜਿੱਥੇ ਕਿ ਤਕਰੀਬਨ ਰਸਲ ਵੇਪਰ ਜ਼ਿਆਦਾ ਨਿਕਲਦੇ ਆ, ਜੋ ਕਿ ਬਹੁਤ ਹੀ ਜ਼ਬਰਦਸਤ ਹੁੰਦਾ ਹੈ। ਤੋ ਦੋਸਤੋ ਵੀਡੀਓ ਦੇ ਨਾਲ ਬਣੇ ਰਹੋ। ਮੈਂ ਪੌਜ਼ ਕਰੇ ਹਾਂਜੀ ਦੋਸਤੋ, ਸਾਡੇ ਕੋਲ ਇੱਕ ਰੌਕ ਪੈਥਨ ਵੀ ਹੈ ਜੀ। ਇਹ ਵੀ ਬੜਾ ਕਾਹਲਾ ਹੈ ਜੀ ਆਪਣੀ ਜ਼ਿੰਦਗੀ ਵਿੱਚ ਜਾਣ ਨੂੰ। ਤਾਂ ਥੋੜ੍ਹੇ ਸਮੇਂ ਬਾਅਦ ਅਸੀਂ ਇਹਨੂੰ ਵੀ ਆਜ਼ਾਦ ਕਰਾਂਗੇ। ਤਾਂ ਉਸ ਤੋਂ ਬਾਅਦ ਸਾਡੇ ਕੋਲ ਇੱਕ ਰਸਲ ਵੈਪਰ ਵੀ ਹੈ, ਇੱਕ ਕੋਬਰਾ ਹੈ ਸਾਡੇ ਕੋਲ। ਤਾਂ ਭਾਰਤ ਦਾ ਸਭ ਤੋਂ ਖਤਰਨਾਕ ਕਾਮਨ ਕਰੈਪ ਕਾਲਾ ਕੌਡੀਆਂ ਵਾਲਾ ਸੰਖਚੂੜ, ਜਿਹੜਾ ਕਿ ਬਿਸਤਰ ਤੇ ਚੜ੍ਹ ਕੇ ਵਾਈਟ ਕਰਦਾ ਹੈ। ਸੋ ਜਦੋਂ ਰਿਲੀਫ ਕਰਾਂਗੇ ਦੋਸਤੋ, ਉਹ ਦੱਸਾਂਗੇ ਵੀ ਕਿੱਦਾਂ ਦੇ ਲੱਛਣ ਹੁੰਦੇ ਨੇ, ਤਾਂ ਮੌਕੇ 'ਤੇ ਆਪਾਂ ਨੇ ਕੀ ਕਰਨਾ ਜੀ। ਤਾਂ ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਵੱਡੀ ਜ਼ਰੂਰ ਹੋ ਸਕਦੀ ਹੈ ਜੀ, ਵਾਰੀ ਰਿਕੁਐਸਟ ਕਰ ਰਹੇ ਹਾਂ ਜੀ ਕਿ ਸਕਿਪ ਨਾ ਕਰਿਓ ਜੀ, ਵੀਡੀਓ ਐਂਡ ਤੱਕ ਦੇਖਿਓ। ਘਰਾਂ ਦੇ ਵਿੱਚ ਬਜ਼ੁਰਗਾਂ ਨੂੰ ਦਿਖਾਇਓ, ਮਾਤਾਵਾਂ ਨੂੰ ਦਿਖਾਇਓ, ਜਿੱਥੇ ਤੱਕ ਵੀ ਕੋਸ਼ਿਸ਼ ਹੋ ਸਕਦੀ ਗਰੁੱਪਾਂ 'ਚ ਪਾਇਓ ਜੀ, ਰਿਕਵੈਸਟ ਹੈ ਜੀ। ਤਾਂ ਜੋ ਜਿਹੜੀ ਅਸੀਂ ਜਾਣਕਾਰੀ ਦੇਖ ਰਹੇ ਹਾਂ ਆਪਣੀ ਜ਼ਿੰਦਗੀ ਔਰ ਮੌਤ ਦੇ ਨਾਲ ਖੇਡ ਕੇ, ਅਸੀਂ ਕਈ ਵਾਰੀ ਕੋਈ ਬੰਦਾ ਆਪਾਂ ਦੇਖਿਆ ਬਾਜ਼ਾਰ ਦੇ ਵਿੱਚ ਤਮਾਸ਼ਾ ਕਰਦਾ ਹੁੰਦਾ ਜੀ, ਮਦਾਰੀ ਵਾਲਾ, ਉਹ ਟੋਕਰਾ ਰੱਖਿਆ ਹੁੰਦਾ ਬੜਾ ਵੱਡਾ ਜੀ, ਵੀ ਲਾਸਟ ਦੇ ਵਿੱਚ ਤੁਹਾਨੂੰ ਇੰਨੇ ਫੁੱਟ ਦਾ ਜ਼ਿਕਰ ਦਿਖਾਵਾਂਗੇ ਜੀ, ਐਂ ਦਿਖਾਵਾਂਗੇ। ਤਾਂ ਲਾਸਟ ਦੇ ਵਿੱਚ ਦੋਸਤੋ ਕੋਈ ਵੀ ਇੱਦਾਂ ਦੀ ਗੱਲਬਾਤ ਨਹੀਂ ਹੁੰਦੀ। ਆਪਣਾ ਘੰਟਾ 2 ਘੰਟੇ ਵੈਸੇ ਵੀ ਖਰਾਬ ਹੋ ਜਾਂਦੇ ਆ, ਤਾਂ ਉਹਦੇ ਵਿੱਚ ਕੋਈ ਨਹੀਂ। ਆਪਾਂ ਤਾਂ ਜੋ ਵੀ ਕਰ ਰਹੇ ਹਾਂ ਤੁਹਾਡੇ ਸਾਹਮਣੇ ਜੋ ਵੀ ਹੈ ਜੈਨੂਅਨ ਹੈ ਜੀ। ਜਿਹੜਾ ਹੁਣ ਕੋਬਰਾ ਦਿਖਾ ਰਹੇ ਹਾਂ, ਨਾਲ ਕੋਬਰਾ ਦਿਖਾ ਰਹੇ ਹਾਂ ਜੀ, ਨਾਲ ਆਪਾਂ ਗੱਲਬਾਤ ਜਾਰੀ ਰੱਖਾਂਗੇ। ਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਣੇ ਘਰੇ ਜਿਨ੍ਹਾਂ ਦੇ ਘਰੇ ਬਜ਼ੁਰਗ ਬੈਠੇ ਨੇ, ਯੰਗ ਜਨਰੇਸ਼ਨ ਨੂੰ ਮੇਰਾ ਮੈਸੇਜ ਹੈ, ਸਾਰੇ ਬਜ਼ੁਰਗਾਂ ਨੂੰ ਅੱਜ ਕੱਲ੍ਹ LCDਆਂ ਨੇ ਜੀ, ਆਪਣੀ LCD ਦੇ ਵਿੱਚ ਵੀਡੀਓ ਸਾਡੀ ਦਿਖਾਇਓ, ਤੁਹਾਡੇ ਅਸੀਂ ਸ਼ੁਕਰਗੁਜ਼ਾਰ ਹੋਵਾਂਗੇ। ਸਾਡੇ ਨਾਲ ਬਣੇ ਰਹੋ ਜੀ। ਲਾਸਟ ਦੇ ਵਿੱਚ ਦਿਖਾਵਾਂਗੇ ਜੀ ਭਾਰਤ ਦਾ ਸਭ ਤੋਂ ਖਤਰਨਾਕ ਕਾਮਨ ਕਰੈਪ। ਲਓ ਜੀ ਦੋਸਤੋ, ਇੱਕ ਤੁਹਾਨੂੰ ਕੋਬਰਾ ਦਿਖਾਉਣ ਲੱਗਿਆ, ਜਿਹਨੂੰ ਨਾਗ ਵੀ ਕਹਿੰਦੇ ਆ ਜੀ, ਫਨੀਅਰ ਵੀ ਕਹਿੰਦੇ ਆ, ਕਈ ਨਾਮਾਂ ਨਾਲ ਜਾਣਿਆ ਜਾਂਦਾ ਜੀ। ਨਿਊਰੋਟੌਕਸਿਨ ਫੁੱਲ, ਤੇ ਬਹੁਤ ਹੀ ਲੈਂਥ ਵੀ ਤੇ ਅਡਲਟ ਯੰਗ ਇਹ ਕੋਬਰਾ ਹੈ ਜੀ ਸਾਡੇ ਕੋਲ। ਸੋ ਦੋਸਤੋ, ਜੇ ਟਿਕ ਗਿਆ ਤਾਂ ਟਿਕ ਗਿਆ, ਨਹੀਂ ਤਾਂ ਕਾਲਾ ਬਹੁਤ ਹੈ ਜੀ ਜਾਨ ਨੂੰ। ਕੱਪੜਾ ਮੈਨੂੰ ਸੋ ਇਸ ਤਰ੍ਹਾਂ ਦੀ ਸਾਡੇ ਕੰਨੀਓ ਦੇਖ ਕੇ ਕਦੇ ਕਾਪੀ ਨਹੀਂ ਕਰਨੀ ਜੀ। ਘਰਾਂ ਦੇ ਵਿੱਚ ਇਸ ਤਰ੍ਹਾਂ ਦਾ ਸੱਪ ਆ ਜੇ, ਕਿਸੇ ਵੀ ਸਨੇਕ ਸੇਵਰ ਨੂੰ ਫੋਨ ਕਰਕੇ ਰੈਸਕਿਊ ਕਰਾਉਣਾ ਜੀ। ਇੱਕ ਮਿੰਟ ਇਹਦੀ ਸ਼ਾਟ ਲੈਣ ਵਾਸਤੇ ਖੜਾ ਕਰਨਾ ਪਊਗਾ, ਤਾਂ ਉਹ ਖੜ ਜਾਂਦਾ ਨਾ ਯਾਰ, ਦੂਜਾ ਵਾਲਾ ਜਿਹੜਾ ਲੰਘਾ ਤਾਂ ਆਪਾਂ ਪਿੱਛੇ ਕਰਕੇ ਨਾ, ਦੂਰ ਕਰਕੇ ਪਿੱਛੇ ਕਰਕੇ। ਵੱਡਾ ਤਾਂ ਇਹੀ ਸੀਗਾ। ਧਿਆਨ ਬਣਾ ਕੇ ਰੱਖੀ, ਕਾਲਾ ਬਹੁਤਾ ਉਹ ਦਿਮਾਗ ਉਹਦਾ। ਲੋ ਜੀ ਦੋਸਤੋ, ਇਹ ਕੋਬਰਾ ਜੀ ਇੱਕ ਯੰਗ। ਸੋ ਇੱਕ ਰਿਕਵੈਸਟ ਕਰਨੀ ਚਾਹੁੰਦੇ ਆ ਜੀ, ਜਿਸ ਤਰ੍ਹਾਂ ਕਿ ਘਰਾਂ ਦੇ ਵਿੱਚ ਸੱਪ ਆ ਜਾਂਦੇ ਨੇ ਜੀ, ਕੋਬਰਾ ਆ ਗਿਆ, ਕੋਈ ਆ ਗਿਆ ਜਾਂ ਇਸ ਤਰ੍ਹਾਂ ਦਾ ਸੱਪ ਆ ਜਾਂਦਾ ਜੀ, ਤਾਂ ਸਾਨੂੰ ਆਮ ਇੱਕ ਸੁਣਨ ਨੂੰ ਗੱਲ ਮਿਲਦੀ ਹੈ ਕਿ ਲੋਕ ਕਿਆ ਕਹਿੰਦੇ ਆ ਜੀ, ਇਹ ਭੋਲੇਨਾਥ ਆ ਗਿਆ ਜੀ, ਇਹਨੂੰ ਭੋਲੇਨਾਥ ਨੂੰ ਫਟਾਫਟ ਡੱਬੇ ਦੇ ਵਿੱਚ ਬੰਦ ਕਰ ਲਓ, ਭੋਲੇਨਾਥ ਨੂੰ ਫਟਾਫਟ ਬੋਰੀ 'ਚ ਪਾ ਲਓ, ਭੋਲੇਨਾਥ ਨੂੰ ਫਟਾਫਟ ਬਾਲਟੀ 'ਚ ਪਾ ਲਓ। ਸੋ ਦੋਸਤੋ, ਜਿਸ ਤਰ੍ਹਾਂ ਕਿ ਗੁਰੂ ਨਾਨਕ ਪਾਤਸ਼ਾਹ ਦੇ ਵੀ ਫੇਸ ਦੇ ਉੱਪਰ ਫਨੀਅਰ ਸੱਪ ਨੇ ਛਾਂ ਕੀਤੀ ਸੀ, ਪਰ ਕੋਈ ਅੱਜ ਕੱਲ੍ਹ ਤੁਸੀਂ ਕਹਿੰਦਾ ਸੁਣਿਆ ਨਹੀਂ ਹੋਣਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਝੋਲੇ 'ਚ ਪਾ ਲਓ ਜਾਂ ਇੱਦਾਂ ਦੀ ਗੱਲ ਕੋਈ ਇਹ ਵਰਲਡ ਯੂਜ਼ ਨਹੀਂ ਕੀਤੇ ਜਾਂਦੇ। ਸੋ ਦੋਸਤੋ, ਭੋਲੇਨਾਥ ਇੱਕ ਦੇਵਤਾ ਜੀ, ਤ੍ਰਿਲੋਕੀਨਾਥ ਆ ਉਹ। ਤਾਂ ਇੱਕ 84 ਲੱਖ ਜੀਵਾਂ ਦੇ ਵਿੱਚੋਂ ਇੱਕ ਜੀਵ ਹੈ ਇਹ। ਸੋ ਰਿਕਵੈਸਟ ਹੀ ਹੈ, ਜੇ ਗੱਲ ਚੰਗੀ ਲੱਗੇ ਤਾਂ ਇਸ ਗੱਲ ਨੂੰ ਸ਼ੇਅਰ ਕੀਤਾ ਜਾਵੇ ਕਿ ਸਾਰਿਆਂ ਨੂੰ ਜਾਣਕਾਰੀ ਹੋ ਜੇ ਕਿ ਇਹਨੂੰ ਆਪਾਂ ਕਦੇ ਵੀ ਇਸ ਤਰ੍ਹਾਂ ਨਹੀਂ ਇਹ ਵਰਲਡ ਯੂਜ਼ ਨਹੀਂ ਕਰਨਾ ਕਿ ਭੋਲੇਨਾਥ ਨੂੰ ਬਾਲਟੀ 'ਚ ਪਾ ਲਓ। ਠੀਕ ਲੱਗ ਰਹੀ ਹੈ ਜੀ ਗੱਲ? ਹਾਂਜੀ। ਕਿ ਭੋਲੇਨਾਥ ਨੂੰ ਝੋਲੇ 'ਚ ਪਾ ਲਓ। ਇਹਨੂੰ ਆਪਾਂ ਰੀਅਲ ਦੁਨੀਆ 'ਚ ਜਾਣ ਦਿੰਦੇ ਹਾਂ ਜੀ, ਵੀ ਕਾਲਾ ਬਹੁਤ ਹੈ। ਤਾਂ ਥੋੜ੍ਹੀ ਜਿਹੀ ਗੱਲ ਵੱਧ ਚੱਲਦੀ ਹੋ ਰੱਖਾਂਗੇ। ਸੋ ਤੂੰ ਕਦੇ ਨਹੀਂ ਕਹਿਣਾ ਇਸ ਤਰ੍ਹਾਂ ਦਾ ਵਰਲਡ ਕਿ ਇਹ ਭੋਲੇਨਾਥ ਹੈ, ਕਿ ਭੋਲੇਨਾਥ ਦੇ ਦਰਸ਼ਨ ਹੋ ਗਏ ਜੀ, ਜਾਂ ਭੋਲੇਨਾਥ ਨੂੰ ਬੋਰੀ 'ਚ ਪਾ ਲਓ, ਜਾਂ ਭੋਲੇਨਾਥ ਨੂੰ ਥੈਲੇ 'ਚ ਪਾ ਲਓ ਜੀ, ਭੋਲੇਨਾਥ ਨੂੰ ਬਾਲਟੀ 'ਚ ਪਾ ਲਓ। ਐਦਾਂ ਦਾ ਵਰਲਡ ਨਹੀਂ ਯੂਜ਼ ਕਰਨਾ ਜੀ। ਅਸੀਂ ਰਿਕਵੈਸਟ ਕਰ ਰਹੇ ਹਾਂ ਜੀ,
ਬਾਕੀ ਕੋਈ ਅਸੀਂ ਕਿਸੇ ਨੂੰ ਫੋਰਸ ਨਹੀਂ ਕਰ ਰਹੇ, ਅੱਗੋਂ ਅਗਲੇ ਦੀ ਮਰਜ਼ੀ ਹੈ ਜੀ। ਸ਼ੁਕਰੀਆ ਤੁਹਾਡਾ, ਬਹੁਤ ਲੰਬੀ ਵੀਡੀਓ ਹੋ ਗਈ ਤਾਂ ਲਾਸਟ ਤੱਕ ਤੁਸੀਂ ਬਣੇ ਰਹੇ, ਸਕਿਪ ਨਹੀਂ ਕੀਤੀ। ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਦੱਬ ਕੇ ਸ਼ੇਅਰ, ਲਾਈਕ, ਕਮੈਂਟ ਸ਼ੇਅਰ ਕਰਕੇ ਦੱਸਿਓ ਜੀ ਕਿੱਦਾਂ ਦੀ ਲੱਗੀ। ਕਮੈਂਟ ਵੀ ਕਰਿਓ ਤਾਂ ਡਾਇਰੈਕਟ ਫੋਨ ਤੇ ਵੀ 24 ਘੰਟੇ ਕੋਈ ਵੀ ਗੱਲ ਪੁੱਛਣੀ ਹੈ ਡਾਇਰੈਕਟ ਗੱਲ ਵੀ ਕਰ ਸਕਦੇ ਹੋ। ਸੋ ਆਪਣੇ ਮਾਤਾ ਪਿਤਾ ਨੂੰ, ਘਰੇ ਬਜ਼ੁਰਗਾਂ ਨੂੰ ਸਾਡੀ LCD ਦੇ ਵਿੱਚ ਵੱਡੀ ਕਰਕੇ, ਜਾਂ ਜਿਹੜੇ ਬਜ਼ੁਰਗਾਂ ਨੂੰ ਐਨਕਾਂ ਦੀ ਲੋੜ ਹੁੰਦੀ ਹੈ ਉਹਨਾਂ ਨੂੰ ਕਹਿਣਾ ਵੀ ਐਨਕ ਲਾ ਕੇ ਵੀਡੀਓ ਦੇਖੋ ਜੀ। ਤੇ ਅਸੀਂ ਪਟਿਆਲੇ ਤੋਂ ਸਨੇਕ ਸੇਵਰ, ਸਾਡੀ ਕਿਤੇ ਲੋੜ ਹੋਵੇ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ। ਅਸੀਂ ਨਿਕਲਦੇ ਦਾ ਲੈਣੋ ਸ਼ਾਟ। ਇੰਨੇ ਲੋ ਜੀ ਦੋਸਤੋ, ਗੈਪ ਨਾ ਤੋਂ ਗੈਪ ਰੱਖੋ ਗੈਪ। ਲੋ ਜੀ ਦੋਸਤੋ, ਜਿਸ ਤਰ੍ਹਾਂ ਕਿ ਹੁਣ ਫਲੱਡ ਏਰੀਆ ਹੈ ਸਨ, ਇਹ ਜਿੰਨੀ ਕੁ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਹੈ, ਜਿੱਥੇ ਤੱਕ ਵੀ ਪਾਣੀ ਆਏ ਹੋਏ ਨੇ ਉੱਥੇ ਤੱਕ ਜਾਣਕਾਰੀ ਸਾਡੀ ਕੰਮ ਕਰੇਗੀ। ਇਹ ਸਾਨੂੰ ਇਧਰੋਂ ਸਮਾਣੇ ਏਰੀਏ ਦੇ ਵਿੱਚੋਂ ਇਹਦੀ ਰੌਕ ਪੈਥਨ ਅਜਗਰ ਦੀ ਕਾਲ ਆਈ ਸੀ, ਜਿਹਨੂੰ ਅਸੀਂ ਫੜਿਆ ਸੀ। ਸੋ ਦੋਸਤੋ, ਇਹਨੂੰ ਵੀ ਅਸੀਂ ਜੋ ਜਿੱਥੇ ਦੀ ਜਗ੍ਹਾ ਬਣਦੀ ਹੈ ਇਹਨੂੰ ਉੱਥੇ ਛੱਡਿਆ ਜਾਊਗਾ ਜੀ। ਇਹ ਪਹਾੜਾਂ ਦੇ ਏਰੀਏ ਨੇ, ਉਧਰੋਂ ਪਾਣੀ ਪੂਣੀ 'ਚ ਬਹਿ ਕੇ ਆ ਗਏ। ਸੋ ਜਿਹੜੀ ਪਹਿਲਾਂ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਜੀ ਸੱਪਾਂ ਬਾਰੇ, ਜਿੱਧਰ ਨੂੰ ਵੀ ਫਲੱਡ ਆਏ ਨੇ ਜੀ, ਦੇਖੋ ਬਹੌਰ, ਮਲੋਟ, ਫਾਜ਼ਿਲਕਾ, ਇਹ ਵੀਡੀਓ ਤੁਸੀਂ ਦੱਬ ਕੇ ਸ਼ੇਅਰ ਕਰੋਗੇ ਤਾਂ ਸਾਰਿਆਂ ਦੇ ਕੰਮ ਆਊਗੀ ਜੀ। ਵੀਡੀਓ ਪਤਾ ਲੱਗ ਜਾਏਗਾ ਵੀ ਇਸ ਤੋਂ ਕਿਵੇਂ ਬਚਣਾ, ਇਹ ਕਿਆ ਕਰਨਾ ਜੀ। ਅਸੀਂ ਫਸਟ ਏਡ ਵੀ ਦੱਸਾਂਗੇ। ਸੋ ਦੋਸਤੋ, ਇਹ ਰਿਕੁਐਸਟ ਹੈ ਕਿ ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਜੀ। ਇੱਕ ਰੌਕ ਪੈਥਨ, ਇਹ ਥੋੜੀ ਘੱਟ ਉਮਰ ਦਾ ਜੀ, ਇਹਦੀ ਲੈਂਥ ਤਕਰੀਬਨ ਆਉਣ ਵਾਲੇ ਸਮੇਂ 'ਚ 17 ਤੋਂ 18 ਫੁੱਟ ਦੀ ਹੋ ਜਾਣੀ ਹੈ ਜੀ। ਇਹ ਵੀ ਆਪਣੀ ਦੁਨੀਆ ਦੇ ਵਿੱਚ ਜੀਣ ਦਾ ਪੂਰਾ ਅਧਿਕਾਰ ਰੱਖਦੇ ਨੇ ਜੀ। ਹਾਂਜੀ, ਤੇ ਇੱਕ ਹੋਰ ਜ਼ਹਿਰੀਲੇ ਸੱਪਾਂ ਦੇ ਵਿੱਚ ਦਾਣਾ ਕਹਿ ਸਕਦੇ ਇਹਨੂੰ ਆਪਾਂ, ਬਹੁਤ ਹੀ ਜ਼ਹਿਰੀਲਾ ਸੱਪ ਹੈਗਾ ਰਸਲ ਵਾਈਪਰ, ਜੋ ਪਾਇਆ ਜਾਂਦਾ ਜ਼ਿਆਦਾਤਰ ਮੋਹਾਲੀ, ਚੰਡੀਗੜ੍ਹ ਏਰੀਏ ਦੇ ਵੱਲ। ਤੇ ਅੱਗੇ ਇਹਨੂੰ ਆਮ ਲੋਕ ਅਜਗਰ ਦਾ ਬੱਚਾ ਸਮਝ ਕੇ ਚੱਕਣ ਲੱਗ ਜਾਂਦੇ ਆ, ਜਿਹਦੇ ਵਿੱਚ ਇੱਕ ਨਹੀਂ ਕਿ ਪਹਾੜੀ ਏਰੀਏ ਦੇ ਬਨੂੜ, ਮੋਹਾਲੀ, ਜੀਰਕਪੁਰ, ਅਨੰਦਪੁਰ ਸਾਹਿਬ, ਨੈਣਾ ਦੇਵੀ ਦਾ ਏਰੀਆ, ਇਹਨੂੰ ਕਿਆ ਕਰਦੇ ਆ ਆਪਣੇ ਪਿੰਡਾਂ ਵਾਲੇ ਜਿਵੇਂ ਘੁੰਮਣ ਜਾਂਦੇ ਆ, ਇਹ ਤਾਂ ਅਜਗਰ ਦਾ ਬੱਚਾ ਹੈ। ਜਿਸ ਤਰ੍ਹਾਂ ਦੀ ਪਹਿਚਾਣ ਰੱਖਣੀ ਚਾਹੀਦੀ ਹੈ। ਕਿਤੇ ਵੀ ਆਪਾਂ ਘੁੰਮਣ ਜਾ ਰਹੇ ਹਾਂ, ਵਾਦੀਆਂ ਦੇ ਵਿੱਚ ਛੁੱਟੀਆਂ ਦਾ ਟਾਈਮ ਕੱਟਣ ਜਾ ਰਹੇ ਹਾਂ, ਸੋ ਜੇ ਇਸ ਤਰ੍ਹਾਂ ਦਾ ਸੱਪ ਮਿਲਦਾ ਕਦੇ ਵੀ ਅਜਗਰ ਦਾ ਬੱਚਾ ਨਹੀਂ ਸਮਝਣਾ ਦੋਸਤੋ। ਇਹ ਸਾਖਸ਼ਾਤ ਮੌਤ ਦਾ ਦੂਸਰਾ ਰੂਪ ਹੈ ਜੀ। ਸੋ ਇਹਨੂੰ ਤੁਹਾਨੂੰ ਬਾਹਰ ਕੱਢ ਕੇ ਦਿਖਾਵਾਂਗੇ ਤਾਂ ਇਹਨੂੰ ਇਹਦੇ ਜੋ ਜਿਹਦਾ ਇਲਾਕਾ ਬਣਦਾ ਹੈ ਇਹਨੂੰ ਉੱਥੇ ਹੀ ਛੱਡਿਆ ਜਾਊਗਾ। ਸੋ ਦੋਸਤੋ, ਕਦੇ ਵੀ ਇਸ ਤਰ੍ਹਾਂ ਦੀ ਅਣਗਹਿਲੀ ਨਹੀਂ ਕਰਨੀ। ਤੁਸੀਂ ਇਹਦੀ ਆਵਾਜ਼ ਤੋਂ ਵੀ ਪਹਿਚਾਣ ਅੰਦਾਜ਼ਾ ਲਾ ਲਓ, ਜਿਸ ਤਰ੍ਹਾਂ ਕਿ ਕੁੱਕਰ ਸੀਟੀਆਂ ਮਾਰਦਾ ਜੀ। ਇਹ ਦੇਖੋ ਜੀ, ਇਹ ਹੈ ਜੀ ਰਸਲ ਵੈਪਰ। ਇਹਨੂੰ ਅਜਗਰ ਦਾ ਬੱਚਾ ਸਮਝ ਕੇ ਲੋਕ ਚੱਕ ਲੈਂਦੇ ਨੇ ਪਹਾੜਾਂ ਦੇ ਵਿੱਚ ਘੁੰਮਣ ਗਏ ਹੋਏ। ਸੋ ਦੋਸਤੋ, ਤਕਰੀਬਨ ਵੀ ਅੱਧੇ ਇੰਚ ਤੋਂ ਵੀ ਵੱਧ ਇਹਦੇ ਫੈਂਕਸ ਨੇ, ਦੰਦ ਨੇ, ਜਿੱਥੇ ਵੀ ਬਾਈਟ ਕਰਦਾ ਪਾੜ ਕੇ ਰੱਖਦਾ। ਤਾਂ ਇੰਨੀ ਕੁ ਜਲਨ ਹੁੰਦੀ ਹੈ, ਜਿਸ ਤਰ੍ਹਾਂ ਕਿ ਹੱਥ ਦੇ ਉੱਤੇ ਪੈਟਰੋਲ ਪਾ ਕੇ ਆਪਾਂ ਅੱਗ ਲਾ ਦਈਏ, ਇਸ ਤਰ੍ਹਾਂ ਤੁਸੀਂ ਮਹਿਸੂਸ ਕਰ ਸਕਦੇ ਹੋ। ਇੰਨਾ ਜੇ ਪੈਰ ਤੇ ਬਾਈਟ ਕਰੇਗਾ ਤਾਂ ਸਮਝ ਲਓ ਕਿ ਪੈਟਰੋਲ ਪਾ ਕੇ ਅੱਗ ਲਾਤੀ ਕਿਸੇ ਨੇ। ਇੰਨਾ ਜ਼ਬਰਦਸਤ ਇਹਦੇ ਵਿੱਚ ਹੈਮੋਟੌਕਸਿਨ ਜ਼ਹਿਰ ਹੈ ਜੀ। ਸੋ ਕਦੇ ਵੀ ਘੁੰਮਣ ਜਾਓ ਬਾਹਰ ਕਿਤੇ ਵੀ, ਸੋ ਦੋਸਤੋ ਇਹਦੀ ਪੈ ਦੇਖੋ ਆਪਣੇ ਆਪ ਤੇ ਵੀ ਬਾਈਟ ਕਰ ਰਿਹਾ ਵਾਲਾ ਸੱਪ ਹੈ ਜੀ। ਇਹ ਹੈ ਜੀ ਰਸਲ ਵੈਪਰ, ਇੰਚ ਦੇ ਫੈਂਕਸ ਹੁੰਦੇ ਆ ਇਹਦੇ। ਤਾਂ ਇਹ ਦੇਖੋ ਕਿੰਨੀ ਜ਼ਬਰਦਸਤ ਹੈ। ਮਾੜੇ ਜੀ ਇਹਨੂੰ ਦਰਸ਼ਕੋ ਢਿੱਲ ਮਿਲ ਗਈ ਤਾਂ ਇਹਨੇ ਬਿਲਕੁਲ ਵੀ 5 ਤੋਂ 6 ਫੁੱਟ ਤੱਕ ਜੰਪ ਵੀ ਕਰ ਸਕਦਾ ਹੈ। ਤਾਂ ਤਕਲੀਫ ਇੰਨੀ ਹੋ ਗਈ ਜੀ ਦੋਸਤੋ। ਇਹ ਹੈ ਜੀ ਰਸਲ ਵੈਪਰ। ਲੋਕੀ ਅਜਗਰ ਦਾ, ਰੌਕ ਪੈਥਨ ਦਾ ਪੈਟਰਨ ਦੇਖ ਕੇ ਜਿਉਂ ਹੀ ਇਹਦੇ ਕੋਲ ਜਾਂਦੇ ਆ ਤਾਂ 4 ਤੋਂ 5 ਫੁੱਟ ਦਾ ਜੰਪ ਕਰਨ ਦੀ ਪਾਵਰ ਰੱਖਦਾ ਹੈ। ਸੋ ਹੈਮੋਟੌਕਸਿਨ ਜ਼ਹਿਰ ਹੈ ਦੋਸਤੋ ਇਹਦੇ 'ਚ। ਸਮਝ ਲਓ ਕਿ ਇਸ ਤਰ੍ਹਾਂ ਤੁਸੀਂ ਮਹਿਸੂਸ ਕਰ ਸਕਦੇ ਹੋ ਜੋ ਮੈਂ ਵਰਲਡ ਕਹਿ ਰਿਹਾ ਕਿ ਜਿਸ ਤਰ੍ਹਾਂ ਕਿ ਅੰਗ ਤੇ ਆਪਾਂ ਹੱਥ ਤੇ ਪੈਟਰੋਲ ਪਾ ਕੇ ਅੱਗ ਲਾ ਦਈਏ, ਇਮੀਡੀਏਟ ਇੰਨੀ ਜਲਨ ਹੋਏਗੀ ਜੀ। ਤੋਂ ਇਹਨੂੰ ਬੰਦ ਕਰਕੇ ਇਹਦੀ ਰੀਅਲ ਦੁਨੀਆ ਦੇ ਵਿੱਚ ਕਿਤੇ ਪਹਾੜੀ ਇਲਾਕੇ ਦੇ ਵਿੱਚ ਛੱਡਿਆ ਜਾਏਗਾ ਜੀ। ਇੱਕ ਆਪਾਂ ਗੱਲ ਦੇਖਦੇ ਹਾਂ ਜੀ ਕਿ ਫਸਟ ਏਡ ਦੇ ਵਿੱਚ ਦੱਸਿਆ ਜਾਂਦਾ ਹੁੰਦਾ ਕਿ ਜਿਸ ਅੰਗ ਤੇ ਸੱਪ ਨੇ ਡੰਗਿਆ ਹੈਗਾ ਉਸ ਅੰਗ ਨੂੰ ਬੰਨ੍ਹ ਦਿਓ, ਪਰ ਜਦੋਂ ਇਹ ਸੱਪ ਨੇ ਡੰਗ ਮਾਰਿਆ ਹੋਵੇ ਤਾਂ ਉਹਨੂੰ ਬੰਨਣਾ ਨਹੀਂ ਚਾਹੀਦਾ। ਬਿਲਕੁਲ ਹਲਕਾ ਬੰਨਣਾ, ਜੇ ਬੰਨਣਾ ਤਾਂ ਬਿਲਕੁਲ ਹਲਕਾ। ਹਾਂਜੀ, ਕਿਉਂਕਿ ਇਹਦੇ ਜੇ ਤੁਸੀਂ ਡੰਗ ਦੇ ਉੱਪਰ ਉਸ ਅੰਗ ਨੂੰ ਬੰਨ੍ਹ ਦਿੱਤਾ ਤਾਂ ਉਸ ਤੁਹਾਡਾ ਅੰਗ ਗਲ ਵੀ ਸਕਦਾ, ਕਿਉਂਕਿ ਇਹਦੇ 'ਚ ਹੀਮੋਟੌਕਸਿਕ ਜੋ ਵੈਨਮ ਹੁੰਦਾ ਹੈਗਾ, ਜਿਸ ਨਾਲ ਸਾਡੇ ਸਰੀਰ 'ਚ ਗੈਂਗਰੀਨ ਹੋਣੀ ਸ਼ੁਰੂ ਹੋ ਜਾਂਦੀ ਹੈ। ਕਿਤੇ ਵੀ ਇਸ ਤਰ੍ਹਾਂ ਦੇ ਜ਼ਹਿਰੀਲੇ ਸੱਪਾਂ ਦੀ ਬਾਈਟ ਹੋ ਜੇ, ਨਾ ਕੋਈ ਤੰਤਰ ਮੰਤਰ, ਨਾ ਕੋਈ ਮਣਕਾ ਵੀ ਨਹੀਂ ਕੰਮ ਕਰਦਾ, ਨਾ ਕੋਈ ਝਾੜ ਫੂਕ, ਨਾ ਕੋਈ ਜੋਗੀ, ਇਹ ਕੋਈ ਚੀਜ਼ਾਂ। ਹਾਂਜੀ, ਤੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੁੰਦੀਆਂ। ਜੋ ਆਪਾਂ ਗੱਲ ਕੀਤੀ ਸੀ ਸੱਪਾਂ ਦੀ ਦੁਨੀਆ ਦੇ ਦਾਨਵ ਦੀ, ਆਪਾਂ ਉਹ ਸੱਪ ਨੂੰ ਹੁਣ ਆਜ਼ਾਦ ਕਰਨ ਜਾ ਰਹੇ ਨੇ ਪ੍ਰਿਤਪਾਲ ਜੀ। ਉਹ ਦੋਸਤੋ, ਇਹ ਇੰਡੀਆ ਦਾ, ਭਾਰਤ ਦਾ ਸਭ ਤੋਂ ਖਤਰਨਾਕ ਸੱਪ ਹੈ ਜੀ। ਆਪਣੇ ਘਰਾਂ 'ਚ ਆਮ ਆ ਜਾਂਦਾ ਜੀ। ਕਈ ਵਾਰੀ ਪੁੱਛਦੇ ਵੀ ਇਹ ਕਿਵੇਂ ਆ ਗਿਆ ਜੀ। ਇਹ ਆਪਣੇ ਘਰਾਂ 'ਚ ਆਮ ਆ ਜਾਂਦਾ ਜੀ। ਬਹੁਤ ਹੀ ਸ਼ਰਮੀਲਾ, ਬਹੁਤ ਹੀ ਨਿੱਘੇ ਸੁਭਾਅ ਦਾ ਸੱਪ ਹੁੰਦਾ। ਨਾ ਕਿ ਬਿਲਕੁਲ ਇਹ ਬਾਈਟ ਕਰਨ ਨੂੰ ਕੋਈ ਫੋਰਸ ਕਰਦਾ, ਤੇ ਨਾ ਕਿ ਆਪਾਂ ਨੂੰ ਭੱਜ ਕੇ ਪਿੱਛੇ ਪੈਣਾ ਜੀ। ਇਹਨੇ ਆਪਣੇ
ਦਰਵਾਜ਼ੇ ਦੀ ਸਪੇਸ 'ਚੋਂ ਹੌਲੀ ਜੇ ਆਪਣੇ ਘਰ ਦੇ ਵਿੱਚ ਡੱਡੂ ਨੇ ਆਮ ਜਾਂ ਘਰ ਦੇ ਵਿੱਚ ਚੂਹੇ ਨੇ, ਉਹਨਾਂ ਦਾ ਪਿੱਛਾ ਕਰਦੇ ਕਰਦੇ ਆਪਣੀ ਸਪੇਸ ਦਰਵਾਜ਼ੇ ਦੇ ਵਿੱਚੋਂ ਜੇ ਆਪਾਂ ਨੂੰ ਮਿਲ ਗਈ ਇਹਨੂੰ, ਤਾਂ ਇਹਨੇ ਬੈੱਡਰੂਮ ਤੱਕ ਪਹੁੰਚ ਕੇ ਕਾਰਵਾਈ ਕਰਨੀ ਹੈ ਜੀ। ਨਾਲ ਬੰਦੇ ਦੀ ਹੀਟ ਮਹਿਸੂਸ ਕਰਦਾ ਨਾਲ ਪੈ ਜਾਂਦਾ ਹੈ। ਤਾਂ ਜਿਉਂ ਹੀ ਬਾਈਟ ਕਰਦਾ ਹੈ, ਇਹਦੇ ਫੈਂਕਸ ਇਹੋ ਜਿਹੇ ਹੁੰਦੇ ਆ ਕਿ ਜਿਹਦਾ ਕੋਈ ਨਿਸ਼ਾਨ ਨਹੀਂ ਬਣਦਾ। ਇਮੀਡੀਏਟ ਜੇ ਆਪਾਂ ਨੂੰ ਮੱਛਰ ਵੀ ਲੜਦਾ ਹੈ, ਸੋ ਦਰਸ਼ਕੋ ਜੇ ਆਪਾਂ ਨੂੰ ਮੱਛਰ ਵੀ ਲੜਦਾ ਨਾ, ਉਹਦਾ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਜੀ ਕਿ ਆਪਣੇ ਮੱਛਰ ਲੜ ਗਿਆ ਜੀ। ਇਹ ਸੱਪ ਬਾਈਟ ਕਰੇਗਾ ਤੇ ਇਹੋ ਜਿਹੇ ਫੈਂਕਸ ਨੇ ਕਿ ਬਿਲਕੁਲ ਕੋਈ ਨਿਸ਼ਾਨ ਨਹੀਂ ਬਣਦਾ। ਸੋ ਦੋਸਤੋ ਧਿਆਨ ਬਣਾ ਕੇ ਰੱਖਣਾ। ਭਾਰਤ ਦਾ ਸਭ ਤੋਂ ਖਤਰਨਾਕ ਸੱਪ ਕਾਮਨ ਕਰੈਤ, ਸੰਖਚੂੜ, ਕਾਲਾ ਕੌਡੀਆਂ ਵਾਲਾ। ਅੱਛਾ ਜੀ, ਜਦੋਂ ਇਹ ਬਾਈਟ ਕਰੇਗਾ ਜੀ ਦੋਸਤੋ ਬਣੇ ਰਹੋ ਜੀ ਐਂਡ ਤੱਕ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡਾ YouTube ਤੇ ਚੈਨਲ ਹੈਗਾ ਜੀ PSD ਸਨੇਕ, ਤੇ ਸਾਡਾ ਨੰਬਰ ਹੈਗਾ ਜੀ 98 151 16964 9815111696 ਤੇ ਕਾਲ ਕਰੋਗੇ। 24 ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਤੁਸੀਂ ਵੀ ਆਪਣਾ ਨੰਬਰ ਬੋਲ ਦਿਓ ਤੇ ਏਰੀਆ ਬੋਲ ਦਿਓ ਜੀ। ਆਪਣਾ ਏਰੀਆ ਹੈਗਾ ਜੀ ਟਰਾਈ ਸਿਟੀ, ਚੰਡੀਗੜ੍ਹ, ਮੋਹਾਲੀ, ਜ਼ੀਰਕਪੁਰ, ਪੰਚਕੂਲਾ ਏਰੀਆ ਆਪਣੇ ਕੋਲੇ। ਤੇ ਆਪਣਾ ਨੰਬਰ ਹੈਗਾ ਜੀ 8847 33767। ਇੱਕ ਵਾਰੀ ਇੰਗਲਿਸ਼ 'ਚ ਵੀ ਬੋਲ ਦਿਓ। 8847 33767। ਸੋ ਦੋਸਤੋ ਇਸ ਤਰ੍ਹਾਂ ਦਾ ਆਪਣੇ ਘਰ ਦੇ ਵਿੱਚ ਸੱਪ ਆ ਜੇ ਤਾਂ ਧਿਆਨ ਬਣਾ ਕੇ ਰੱਖਣਾ ਹੈ। ਜਿਸ ਤਰ੍ਹਾਂ ਕਿ ਲਛਮਣ ਰੇਖਾ ਖਿੱਚੀ ਸੀ ਨਾ ਜੀ ਲਛਮਣ ਨੇ ਸੀਤਾ ਦੇ, ਵੀ ਇਦੋਂ ਪਾਰ ਬਾਹਰ ਨਹੀਂ ਜਾਣਾ ਤਾਂ ਕੋਈ ਖਤਰਾ ਨਹੀਂ ਹੋਏਗਾ। ਸੋ ਦੋਸਤੋ ਘਰਾਂ ਦੇ ਵਿੱਚ ਜਿਸ ਤਰ੍ਹਾਂ ਕਿ ਸਪੇਸ ਆਪਣੇ ਦਰਵਾਜ਼ੇ ਦੀ, ਇਹ ਆਪਣਾ ਮਕਾਨ ਹੈ ਜੀ। ਇਹ ਦੇਖੋ ਇਸ ਤਰ੍ਹਾਂ ਲੱਗਦਾ ਜਿਵੇਂ ਮਾਰ ਕੇ ਰੱਖਿਆ ਪਿਆ ਹੁੰਦਾ ਜੀ। ਬਹੁਤ ਹੀ ਸ਼ਰਮੀਲਾ ਹੁੰਦਾ ਸੀ, ਇਹਦੇ ਸਿਰ ਤੇ ਖੜਿਆ ਤਾਂ ਇਦਾਂ ਦਾ ਇਹ ਨਾਟਕ ਕਰ ਰਿਹਾ ਜੀ। ਇਹਨੂੰ ਟੱਚ ਨਹੀਂ ਕਰਨਾ ਜੀ। ਤਾਂ ਜਿਸ ਤਰ੍ਹਾਂ ਕਿ ਆਪਣੇ ਦਰਵਾਜ਼ੇ ਦੇ ਵਿੱਚ ਕੋਈ ਸਪੇਸ ਨਹੀਂ ਹੋਏਗੀ ਤਾਂ ਇਹ ਵਾਪਸ ਹੋ ਜਾਏਗਾ, ਕਿਤੇ ਹੋਰ ਚਲਾ ਜਾਏਗਾ। ਜਿਉਂ ਹੀ ਆਪਣੇ ਘਰ ਦੇ ਵਿੱਚ ਸਪੇਸ ਹੋਏਗੀ ਨੇ ਐਂਟਰੀ ਕਰਨੀ ਹੈ ਜੀ। ਰਸੋਈ 'ਚ, ਬਾਥਰੂਮ 'ਚ, ਕਿਤੇ ਵੀ ਆਸਤਾ ਇਹਨੇ ਆਪਣੇ ਬੈਡਰੂਮ ਦਾ ਜਿਹੜਾ ਕਮਰਾ ਜੀ ਉਹਦੇ ਵਿੱਚ ਚਲਾ ਜਾਣਾ ਜੀ। ਸੋ ਦੋਸਤੋ ਜਿਹੜੇ ਆਪਾਂ ਕੋਬਰਾ ਛੱਡੇ ਨੇ ਉਹਦੇ ਵਿੱਚ ਵੀ ਨਿਊਰੋਟੌਕਸਿਨ ਹੈ, ਇਹਦੇ ਵਿੱਚ ਵੀ ਨਿਊਰੋਟੌਕਸਿਨ ਹੈ। ਉਹਦਾ ਜ਼ਹਿਰ ਇੱਕ ਸਕਿੰਟਾਂ ਮਿੰਟਾਂ 'ਚ ਕੰਮ ਕਰਦਾ ਹੈ। ਤਾਂ ਇਹਦਾ ਜਿਹੜਾ ਜ਼ਹਿਰ ਹੈ ਜਦੋਂ ਇਹ ਬਾਈਟ ਕਰਦਾ ਤਕਰੀਬਨ ਵੀ 2 ਘੰਟਿਆਂ ਬਾਅਦ ਬੋਡੀ ਤੇ ਕੰਮ ਕਰਦਾ ਜੀ। 2 ਘੰਟਿਆਂ ਬਾਅਦ ਪੇਟ 'ਚ ਦਰਦ, ਸਾਹ ਲੈਣ 'ਚ ਦਿੱਕਤ, ਇਹ ਪਲਕ ਜਿਹੜੀ ਹੈ ਆਪਣੇ ਆਪ ਗਿਰਨੀ ਸ਼ੁਰੂ ਹੋ ਜੂਗੀ। 2 ਤੋਂ 2.5 ਘੰਟੇ ਦੇ ਵਿੱਚ ਬੰਦੇ ਨੂੰ ਵੈਂਟੀਲੇਟਰ ਚਾਹੀਦਾ। ਇਹ ਸੱਪ ਐਸਾ ਜੀ ਦੀ ਪਹਿਚਾਣ ਬਣਾ ਕੇ ਰੱਖਣੀ ਹੈ। ਸੋ ਕੈਮਰਾਮੈਨ ਨੂੰ ਬੇਨਤੀ ਹੈ ਕਿ ਆਡੀਅנס ਨੂੰ, ਦਰਸ਼ਕਾਂ ਨੂੰ, ਸਾਡੇ ਪਿਆਰੇ ਜਿਹੇ ਸਰੋਤਿਆਂ ਨੂੰ ਜਿਨ੍ਹਾਂ ਨੇ ਕਿ ਐਂਡ ਤੱਕ ਵੀਡੀਓ ਦੇਖੀ ਹੈ, ਉਹਨਾਂ ਨੂੰ ਇਹਦਾ ਪੈਟਰਨ ਦਿਖਾ ਦਿਓ, ਇਹਦੀ ਪਹਿਚਾਣ ਦਿਖਾ ਦਿਓ। ਇਹ ਆਪਣੇ ਘਰਾਂ ਦੇ ਵਿੱਚ ਆਮ ਆ ਜਾਂਦਾ। ਆਪਣੇ ਘਰਾਂ 'ਚ ਸਾਫ਼ ਸਫਾਈਆ ਰੱਖੋ। ਸੋ ਦੋਸਤੋ ਜਿਸ ਤਰ੍ਹਾਂ ਕਿ ਆਪਾਂ ਦੀਵਾਲੀ ਦੇ ਦਿਨਾਂ ਦੇ ਵਿੱਚ ਘਰਾਂ ਦੀ ਸਫਾਈ ਕਰਦੇ ਹਾਂ, ਤਾਂ ਰਿਕਵੈਸਟ ਹੈ ਜੀ ਜਿਸ ਤਰ੍ਹਾਂ ਕਿ ਜੂਨ ਦੇ ਲਾਸਟ 'ਚ 20 ਜੂਨ ਤੇ ਆਪਣੇ ਘਰਾਂ ਦੀ ਸਾਫ਼ ਸਫਾਈਆ, ਘਰਾਂ ਦੇ ਵਿੱਚ ਗੱਤੇ, ਬੇਫਾਲਤੂ ਡੱਬੇ, ਇੱਧਰਲਾ ਉੱਧਰਲਾ ਜਿੰਨਾ ਵੀ ਕਵਾੜ ਵਾਲਾ ਸਮਾਨ ਆ ਉਹ ਨਹੀਂ ਰੱਖਣਾ ਚਾਹੀਦਾ। ਤੁਸੀਂ ਕੁਝ ਕਹਿਣਾ ਚਾਹੋਗੇ ਜੀ ਇਹਦੇ ਬਾਰੇ, ਮਹਾਰਥੀ ਬਾਰੇ? ਹਾਂਜੀ, ਇਸ ਸੱਪ ਤੋਂ ਬਚਣ ਦੇ ਲਈ ਇੱਕ ਆਮ ਤਰੀਕਾ ਕਿ ਜਿੱਦਾਂ ਬੰਦੇ ਬਾਹਰ ਸੌ ਜਾਂਦੇ ਨੇਗੇ, ਮੋਟਰ ਵਗੈਰਾ ਤੇ ਪੈਂਦੇ ਨੇਗੇ ਬਾਹਰ ਜਾ ਕੇ, ਤੇ ਇਹ ਤੋਂ ਬਚਣ ਦਾ ਤਰੀਕਾ ਕਿ ਮੱਛਰ ਦਾ ਨਹੀਂ ਲੱਗ ਸੋਵੋ ਹਮੇਸ਼ਾ, ਤਾਂ ਕਿ ਇਹ ਤੁਹਾਡੇ ਬਿਸਤਰ ਤੇ ਚੜ੍ਹ ਹੀ ਨਾ ਸਕੇ। ਕਿਉਂਕਿ ਇਹ ਦਿਨ ਦੇ ਵਿੱਚ ਤਾਂ ਬਹੁਤ ਘੱਟ ਐਕਟਿਵ ਹੁੰਦਾ, ਬਹੁਤ ਘੱਟ ਚਾਂਸ ਦਿਖਦਾ ਗਾ। ਰਾਤ ਨੂੰ ਐਕਟੀਵੇਟ ਹੁੰਦਾ ਗਾ ਤੇ ਬਿਸਤਰ ਤੇ ਹੀਟ ਲੈਣ ਦੇ ਲਈ ਆਪਣੇ ਨਾਲ ਜਾ ਕੇ ਪੈ ਜਾਂਦਾ, ਜਿੱਦਾਂ ਪ੍ਰਿਤਪਾਲ ਜੀ ਨੇ ਦੱਸਿਆ। ਕਿਉਂਕਿ ਸੱਪ ਦੀ ਕੋਈ ਅਟੈਂਸ਼ਨ ਨਹੀਂ ਹੁੰਦੀ ਕਿ ਮੈਂ ਉਸ ਬੰਦੇ ਦੇ ਘਰ ਦੇ ਵਿੱਚ ਜਾਵਾਂ ਜਾਂ ਉਹਨੂੰ ਜਾ ਕੇ ਮੈਂ ਮਾਰ ਦੇਣਾ ਗਾ। ਉਹਦੀ ਟੈਨਸ਼ਨ ਹੁੰਦੀ ਹੈਗੀ ਸ਼ਿਕਾਰ ਕਰਨ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਹੀਟ ਅਬਜ਼ੌਰਬ ਕਰਨਾ। ਕਿਉਂਕਿ ਜੋ ਸੱਪ ਨੇਗੇ, ਰੈਪਟਾਈਲ ਨੇਗੇ, ਉਹ ਠੰਡੇ ਖੂਨ ਵਾਲੇ ਜੀਵ ਹੁੰਦੇ ਨੇ ਤੇ ਇਹਨਾਂ ਨੂੰ ਅੱਗੇ ਸਰਵਾਈਵ ਕਰਨ ਦੇ ਲਈ ਇੱਕ ਆਪਣੀ ਬੋਡੀ ਦੀ ਹੀਟ ਮੇਨਟੇਨ ਕਰਕੇ ਰੱਖਣੀ ਪੈਂਦੀ ਹੈ। ਸਰੀਰ ਹੀਟ ਆਪਣੀ ਬੋਡੀ ਨੂੰ ਹੀਟ ਕਰਨ ਦੇ ਲਈ ਬਿਸਤਰ ਤੇ ਚੜ੍ਹ ਜਾਂਦੇ ਨੇਗੇ। ਸੋ ਦੋਸਤੋ ਜਿਹੜੇ ਬੰਦੇ ਨਵੇਂ ਰੈਸਕਿਊਰ ਨੇ, ਨਵੇਂ ਸੱਪ ਫੜਨ ਲੱਗੇ ਨੇ, ਉਹਨਾਂ ਦੀ ਜਾਣਕਾਰੀ ਵਾਸਤੇ ਮੈਂ ਕੁਝ ਦੱਸਣਾ ਚਾਹਾਂਗਾ ਕਿ ਜਦੋਂ ਆਪਾਂ ਇਸ ਸੱਪ ਨੂੰ ਫੜ ਕੇ ਕਿਸੇ ਦੇ ਘਰੋਂ ਲੈ ਕੇ ਆਏ ਰਾਤ ਨੂੰ 10-11 ਵਜੇ, ਤੇ ਆਪਾਂ ਆਪਣੇ ਕਮਰੇ 'ਚ ਰੱਖ ਲੈਂਦੇ ਹਾਂ ਜੀ। ਸੋ ਦੋਸਤੋ ਕਿਸੇ ਵੀ ਥੈਲੇ ਦੇ ਵਿੱਚ, ਬੋਰੀ ਦੇ ਵਿੱਚ, ਖਾਦ ਵਾਲੇ ਥੈਲੇ ਦੇ ਵਿੱਚ ਇਹ ਰਾਤ ਨਹੀਂ ਕੱਟੇਗਾ। ਕਿਉਂ? ਇਹਨੇ ਸਾਰੀ ਰਾਤ ਜ਼ੋਰ ਮਾਰਨਾ ਹੈ, ਬਾਹਰ ਨਿਕਲ ਜਾਏਗਾ। ਹੋ ਸਕਦਾ ਕਿ ਆਪਾਂ ਕਿਸੇ ਦੇ ਘਰੋਂ ਮੁਸੀਬਤ ਟਾਲ ਕੇ ਆਪਾਂ ਆਪਣੇ ਘਰੇ ਪਾ ਲਈਏ ਮੁਸੀਬਤ। ਸੋ ਦੋਸਤੋ ਇਹੋ ਜਿਹੇ ਸੱਪ ਨੂੰ ਘਰੇ ਰੱਖਣਾ, ਲੱਕੜ ਦੇ ਬਾਕਸ 'ਚ ਰੱਖਣਾ, ਉਹਦੇ 'ਚ ਸੁਰਾਖ ਮਾਰੇ ਹੋਣੇ ਚਾਹੀਦੇ ਨੇ, ਲੋਕ ਲੱਗਦਾ ਹੋਣਾ ਚਾਹੀਦਾ ਜੀ ਬਿਲਕੁਲ, ਤਾਂ ਇਹਨੂੰ ਰਾਤ ਕਟਾਣੀ ਚਾਹੀਦੀ ਹੈ। ਜੇ ਦਿਨ 'ਚ ਫੜਿਆ ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸ਼ਾਮ ਨੂੰ 4 ਤੋਂ 5 ਵਜੇ ਇਹਦੀ ਜ਼ਿੰਦਗੀ ਦੇ ਵਿੱਚ ਜੰਗਲ ਦੇ ਵਿੱਚ ਇਹਨੂੰ ਰਿਲੀਜ਼ ਕੀਤਾ ਜਾਵੇ। ਇਹਨੂੰ ਹੁਣ ਥੋੜੇ ਟਾਈਮ ਦੇ ਵਿੱਚ ਅਸੀਂ ਛੱਡਣ ਲੱਗੇ ਜੀ। ਸੋ ਕਮੈਂਟਾਂ ਦੇ ਵਿੱਚ ਦੋਸਤੋ ਸਾਨੂੰ ਆਮ ਗੱਲ ਸੁਣਨ ਨੂੰ ਮਿਲਦੀ ਹੈ ਜੀ ਵੀ ਤੁਸੀਂ ਇਹਨੂੰ ਛੱਡ ਕਿਉਂ ਦਿੱਤਾ, ਇਹਨੂੰ ਕਿਉਂ ਮਾਰਿਆ ਕਿਉਂ ਨਹੀਂ ਸੀ ਜੀ। ਸੋ ਦੋਸਤੋ ਇਹ ਤੁਹਾਡੇ ਅੱਗੇ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਜੀ ਕਿ ਤਕਰੀਬਨ ਵੀ ਮੈਨੂੰ ਅੱਜ 25 ਪਲੱਸ ਹੋ ਚੁੱਕੇ ਆ ਸੱਪ ਫੜਦੇ ਹਾਂ। ਜੇ ਅੱਜ ਅਸੀਂ ਇਹਨੂੰ ਮਾਰ ਦਾਂਗੇ ਜੀ, ਤੇ ਜੇ ਆਪਣੇ ਪੰਜਾਬ ਦੇ ਵਿੱਚ ਲਾਈਏ ਸੱਪ ਤਾਂ ਲੱਖੇ ਹੀ ਨੇ ਜੀ। ਇੱਕ ਮਾਰਨ ਦੇ ਨਾਲ ਕੁਝ ਨਹੀਂ ਹੁੰਦਾ, ਜਾਂ ਇੱਕ ਮਾਰਨ ਦੇ ਨਾਲ ਬਿਲਕੁਲ ਸਿਲਸਿਲਾ ਖਤਮ ਹੋ ਜੇ ਤਾਂ ਇਹਨੂੰ ਮੈਂ ਬਿਲਕੁਲ ਜ਼ਰੂਰ ਮਾਰ ਦਿੰਦਾ। ਜਿਹੋ ਜਿਹੀ ਸਜ਼ਾ ਮੈਨੂੰ ਮਿਲਦੀ ਕੁਦਰਤ ਵੱਲੋਂ ਬਾਇਜ਼ਤ ਮਨਜ਼ੂਰ ਸੀ, ਪਰ ਇਹ ਹਜ਼ਾਰਾਂ ਹੀ ਲੱਖਾਂ ਹੀ ਨੇ। ਇਹ ਤਾਂ ਹੀ ਅਸੀਂ ਕਹਿੰਦੇ ਹਾਂ ਵੀ ਜੀਓ ਔਰ ਜੀਣੇ ਦੋ, ਇਹਨੂੰ ਵੀ ਪੂਰਾ ਅਧਿਕਾਰ ਹੈ ਕਿਉਂਕਿ ਪਾਵਰ 'ਚ ਕੁਦਰਤ ਨੇ ਪਾਈ ਹੈ ਜੀ। ਜਿੰਨੇ ਇਹਦੇ ਵਿੱਚ ਜਾਨ ਪਾਈ ਹੈ, ਜਿੰਨੇ ਇਹਦੇ 'ਚ ਪਾਵਰ ਪਾਈ ਹੈ, ਸੋ ਦੋਸਤੋ ਉਹੀ ਇਹਦੀ ਜਾਨ ਕੱਢਣ ਦਾ ਅਧਿਕਾਰ ਹੈ ਉਹਨੂੰ। ਸੋ ਦੇਖੋ
ਕੁਛ ਕਿਸਮਤ ਦੀ ਵੀ ਗੱਲ ਹੁੰਦੀ ਹੈ। ਮੋਟਰਾਂ ਦੇ ਉੱਤੇ ਆਮ ਬੰਦੇ ਪਏ ਆ ਜੀ, ਤਾਂ ਬਿਲਕੁਲ ਵੀ ਰਾਤ ਨੂੰ ਸੌਂਦੇ ਆ, ਸਵੇਰੇ ਵਿਚਾਰੇ ਸੇਫ ਉੱਠ ਜਾਂਦੇ ਆ, ਕਈ ਵਾਰੀ ਆਪਣੀ ਤੀਸਰੀ ਮੰਜ਼ਿਲ ਤੇ ਵੀ ਚੜ ਜਾਂਦਾ ਜੀ। ਸੋ ਦੋਸਤੋ ਕਮੈਂਟਾਂ ਦੇ ਵਿੱਚ ਕਿਰਪਾ ਕਰਕੇ ਰਿਕਵੈਸਟ ਹੀ ਹੱਥ ਬੰਨ੍ਹ ਕੇ ਕਿ ਇਹਨੂੰ ਅਸੀਂ ਨਹੀਂ ਮਾਰ ਸਕਦੇ, ਕਿਉਂਕਿ ਸਾਡਾ ਇਹ ਹਿਸਾਬ ਕਿਤਾਬ ਹੁੰਦਾ ਵੀ ਜੀਓ ਔਰ ਜੀਣੇ ਦੋ, ਕਿਉਂ ਜੀ, ਵੀ ਅਸੀਂ ਇਹਦੀ ਜਾਨ ਨਹੀਂ ਲੈਣ ਸਕਦੇ। ਸਾਨੂੰ ਬਹੁਤ ਔਖਾ ਲੱਗਦਾ ਜੀ ਕੰਮ। ਅਸੀਂ ਇਹਦੀ ਇਹ ਪਲਾਟਾਂ ਦੇ ਵਿੱਚ ਪਲੇ ਹੋਏ ਸੱਪ ਨੇ, ਪਟਿਆਲੇ ਤੋਂ ਅਸੀਂ ਰੈਸਕਿਊ ਕੀਤੇ ਨੇ, ਤੇ ਜਿਹੜੀ ਅਸੀਂ ਜਗ੍ਹਾ ਤੇ ਛੱਡ ਰਹੇ ਕਦੇ ਨਾ ਕਿਸੇ ਰਹਿਸ਼ੀ ਇਲਾਕੇ 'ਚ ਜਾਣਗੇ ਜੀ, ਤੇ ਨਾ ਹੀ ਕਦੇ ਕਿਸੇ ਪਿੰਡ 'ਚ ਜਾਣਗੇ, ਕਿਉਂਕਿ ਆਪਣੀ ਰੀਅਲ ਦੁਨੀਆ ਦੇ ਵਿੱਚ ਆ ਗਏ। ਜਿਹੜੇ ਖਾਲੀ ਪਲਾਟ ਨੇ ਇਹ ਉਹਨਾਂ 'ਚ ਪਲੇ ਹੋਏ ਸੱਪ ਨੇ। ਇਹ ਹੁਣ ਬਾਇਜੀਤ ਆਪਣੇ ਜੰਗਲ ਦੇ ਵਿੱਚ ਜਾ ਰਿਹਾ ਜੀ, ਦੇਖੋ ਤੁਹਾਡੇ ਸਾਹਮਣੇ। ਇਸ ਤਰ੍ਹਾਂ ਲੱਗਦਾ ਜਿਵੇਂ ਮਾਰ ਕੇ ਰੱਖਿਆ। ਸੋ ਕੈਮਰਾਮੈਨ ਨੂੰ ਬੇਨਤੀ ਹੈ ਕਿ ਨੇੜੇ ਕਰਕੇ ਇਧਰਲੇ ਪਾਸੇ ਵਾਲੇ ਪਾਸੇ ਇਹ ਦੇਖੋ ਜੀ, ਇਹ ਵਾਰ ਜਦੋਂ ਇਹਨੇ ਸਪੀਡ ਫੜ ਲਈ ਜੀ, ਇਹ ਦੇਖੋ ਜੀ ਕੰਮ ਨਹੀਂ ਆਉਂਦੀ ਹੈ। ਜਿਹੜਾ ਵੀ ਆਪਣੇ ਜ਼ਿਲ੍ਹੇ ਦਾ ਸਰਕਾਰੀ ਹਸਪੀਟਲ ਹੈ ਉਹਦੇ ਵਿੱਚ ਜਾ ਕੇ ਆਪਣਾ ਇਲਾਜ ਕਰਾਉਣਾ ਚਾਹੀਦਾ। ਉਹਦੇ ਵਿੱਚ ASV ਐਂਟੀ ਸਨੇਕ ਵੈਨਮ ਇੰਜੈਕਸ਼ਨ ਉਪਲਬਧ ਹੁੰਦੇ ਆ, ICU ਮਸ਼ੀਨ ਹੁੰਦੀ ਹੈ, ਪਲਸ ਵਾਲੀ ਮਸ਼ੀਨ ਹੁੰਦੀ ਹੈ, ਬਲੱਡ ਪ੍ਰੈਸ਼ਰ ਵਾਲੀਆਂ। ਸੋ ਸੀਨੀਅਰ ਡਾਕਟਰ ਹੁੰਦੇ ਨੇ। ਸੋ ਦੋਸਤੋ ਐਮੀਡੀਏਟ ਬਿਨਾਂ ਵਕਤ ਗੁਜ਼ਾਰੇ ਇੱਕ ਲਾਸਟ ਗੱਲ ਕਹਿਣੀ ਸੀ ਕਿ ਜੇ ਸੱਪ ਬਾਈਟ ਕਰਦਾ ਜ਼ਹਿਰੀਲਾ ਸੱਪ, ਸੋ ਦੋਸਤੋ ਬੰਨ ਲਗਾ ਲੈਣਾ ਚਾਹੀਦਾ। ਤਾਂ ਅਸੀਂ ਇਹ ਲਾਸਟ ਦੇ ਵਿੱਚ ਉਹ ਦਿਖਾਵਾਂਗੇ ਵੀ ਤੁਹਾਨੂੰ ਵੀ ਕਿਸ ਤਰ੍ਹਾਂ ਬੰਨ ਲਗਾਉਣਾ। ਸੋ ਦੋਸਤੋ 1 ਮਿੰਟ ਦਾ ਵੀ ਟਾਈਮ ਗੁਜ਼ਾਰੇ ਬਗੈਰ ASV ਜਾ ਕੇ ਆਪਣੇ ਇੰਜੈਕਸ਼ਨ ਲਗਾਉਣੇ ਚਾਹੀਦੇ ਆ। ਸੋ ਦੋਸਤੋ ਕਦੇ ਵੀ ਟਾਈਮ ਨਹੀਂ ਖਰਾਬ ਕਰਨਾ ਚਾਹੀਦਾ। ਜੇ ਬੰਦਾ ਬਾਈਕ ਚਲਾ ਰਿਹਾ ਹੈ ਤਾਂ ਮੇਰੇ ਬਾਈਟ ਹੋਈ ਹੈ, ਜੇ ਰਾਈਟ ਹੈਂਡ ਤੇ ਹੋਈ ਹੈ, ਰੇਸ ਪਾਵਾਂਗੇ, ਬਲੱਡ ਸਰਕਲ ਵਧੇਗਾ, ਤਾਂ ਚਾਂਸ ਬਹੁਤ ਜ਼ਿਆਦਾ ਘਟ ਜਾਣਗੇ ਜੀ ਬਚਣ ਦੇ। ਇਸ ਹੱਥ ਨਾਲ ਕਲੱਚ ਸਰਵਾਈਵ ਨਹੀਂ ਕਰਨਾ। ਸੋ ਦੋਸਤੋ ਬ੍ਰੇਕ ਮਾਰਾਂਗੇ, ਕਲੱਚ ਦਬਾਵਾਂਗੇ, ਗੇਅਰ ਪਾਵਾਂਗੇ, ਹੱਥਾਂ ਦੇ ਪੈਰਾਂ ਦੇ ਉੱਤੇ ਜੇ ਬਾਈਟ ਕਰਦਾ ਤਾਂ ਆਪ ਸਰਵਾਈਵ ਮਸ਼ੀਨਰੀ ਨਹੀਂ ਕਰਨੀ। ਕਿਸੇ ਦੀ ਵੀ ਮਿਹਨਤ ਕਰੋ, ਨਾਲ ਲੈ ਕੇ ਜਾਓ, ਕਿਸੇ ਨੂੰ ਵੀ ਹੱਥ ਜੋੜੋ, ਕੁਝ ਵੀ ਕਰੋ, ਰਿਕਵੈਸਟ ਕਰੋ ਕਿ ਜੋ ਜ਼ਿਲ੍ਹੇ ਦਾ ਸਰਕਾਰੀ ਹਸਪੀਟਲ ਹੈ ਉਹਦੇ ਵਿੱਚ ਜਾ ਕੇ ਆਪਣਾ ਇਲਾਜ ਕਰਾਉਣਾ ਚਾਹੀਦਾ। 1 ਮਿੰਟ ਵੀ ਸਮਾਂ ਇੱਧਰ ਉੱਧਰ ਨਹੀਂ ਗੁਜ਼ਾਰਨਾ ਚਾਹੀਦਾ। ਸੋ ਜਾਣਕਾਰੀ ਵਧੀਆ ਲੱਗੀ ਤਾਂ ਦੋਸਤੋ ਕਮੈਂਟ ਸ਼ੇਅਰ ਕਰਕੇ ਦੱਸਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਤਰ੍ਹਾਂ ਕਿ ਏਰੀਏ ਦੇ ਵਿੱਚ ਪਾਣੀ ਆਏ ਹੋਏ ਨੇ ਦੋਸਤੋ, ਅੱਜ ਕੱਲ੍ਹ ਫਲੱਡਾਂ ਦਾ ਏਰੀਆ ਚੱਲ ਰਿਹਾ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹਨਾਂ ਦੇ ਘਰਾਂ ਦੇ ਵਿੱਚ ਵੀ ਹੁਣ ਜਿਉਂ-ਜਿਉਂ ਪਾਣੀ ਘਟੇਗਾ ਸੱਪ ਅੰਦਰ ਨੂੰ ਜਾਣਗੇ ਦੋਸਤੋ, ਤਾਂ ਉਹਨਾਂ ਨੂੰ ਪਤਾ ਲੱਗੇਗਾ ਕਿ ਪਟਿਆਲੇ ਤੋਂ ਕਿਸੇ ਬਾਈ ਜੀ ਨੇ ਜਾਣਕਾਰੀ ਦਿੱਤੀ ਸੀ ਵੀ ਇਸ ਤਰ੍ਹਾਂ ਦਾ ਸੱਪ ਆ ਗਿਆ, ਜਾਂ ਅਸੀਂ ਇਸ ਤਰ੍ਹਾਂ ਆਪਣਾ ਕੋਈ ਬਚਾਅ ਕਰਨਾ ਜਾਂ ਕੀ ਕਰਨਾ ਮੌਕੇ 'ਤੇ। ਜੋ ਵੀ ਅਸੀਂ ਜਾਣਕਾਰੀ ਦਿੱਤੀ ਹੈ ਇਹ ਹੱਥ ਬੰਨ੍ਹ ਕੇ ਬੇਨਤੀ ਹੈ। ਅਸੀਂ ਉਹਨਾਂ ਦੀ ਹਜ਼ਾਰਾਂ ਰੁਪਏ, ਲੱਖਾਂ ਰੁਪਏ ਨਹੀਂ ਮਦਦ ਕਰ ਸਕਦੇ। ਅਸੀਂ ਇਦਾਂ ਦੀ ਮਦਦ ਕਰ ਸਕਦੇ ਹਾਂ ਕਿ ਸਾਡੀ ਵੀਡੀਓ ਨੂੰ ਸ਼ੇਅਰ ਕਰੋ, ਉਹਨਾਂ ਤੱਕ ਪਹੁੰਚੇ, ਕਿਉਂਕਿ ਹੁਣ ਪਾਣੀ ਦਾ ਲੈਵਲ ਘਟੇਗਾ। ਇਹ ਵੀ ਆਪਣੀ ਜਾਨ ਬਚਾਉਣ ਕਰਕੇ ਲੋਕਾਂ ਦੇ ਘਰਾਂ ਵਿੱਚ ਆਉਣਗੇ, ਲੋਕੀ ਸਾਫ਼ ਸਫਾਈਆਂ ਕਰਨਗੇ। ਗਾਰੇ ਦੇ ਵਿੱਚ ਵੀ ਦਬੇ ਹੋ ਸਕਦੇ ਨੇ, ਆਪਣੇ ਬਿਸਤਰ ਖਰਾਬ ਹੋ ਗਏ, ਬੈੱਡ ਖਰਾਬ ਹੋ ਗਏ, ਆਪਾਂ ਜਿਉਂ ਹੀ ਸਫਾਈ ਕਰ ਲਾਂਗੇ। ਸੱਪ ਕਿਤੇ ਵੀ ਹੋ ਸਕਦਾ ਦੋਸਤੋ, ਪਾਣੀ ਵਾਲਾ ਵੀ ਹੋ ਸਕਦਾ, ਤਾਂ ਜ਼ਹਿਰੀਲਾ ਵੀ ਹੋ ਸਕਦਾ, ਤਾਂ ਬਿਨਾਂ ਜ਼ਹਿਰ ਵਾਲਾ ਵੀ ਹੋ ਸਕਦਾ। ਖਤਰਾ ਹੋ ਵੀ ਸਕਦਾ ਤਾਂ ਨਹੀਂ ਵੀ ਹੋ ਸਕਦਾ। ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ 24 ਘੰਟੇ ਸਰਵਿਸ ਆ, ਜਦੋਂ ਮਰਜ਼ੀ ਫੋਨ ਕਰ ਸਕਦੇ ਹੋ। ਤੇ ਇਹ ਵਾਲੇ ਸੱਪ ਜੋ ਤੁਸੀਂ ਕਹਿ ਰਹੇ ਦੇਖ ਰਹੇ ਹੋਵੋਗੇ ਕਿ ਇਹ ਸੱਪ ਛੱਡੇ ਨਹੀਂ, ਦੁਬਾਰਾ ਡੱਬੇ ਦੇ ਵਿੱਚ ਬੰਦ ਕੀਤੇ ਗਏ ਨੇ। ਇਹ ਤਾਂ ਬੰਦ ਕੀਤੇ ਗਏ ਨੇ ਕਿਉਂਕਿ ਇਹ ਜੋ ਨਸਲਾਂ ਨੇ ਇੱਧਰ ਨਹੀਂ ਪਾਈਆਂ ਜਾਂਦੀਆਂ। ਕੁਝ ਦਿਨਾਂ 'ਚ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋ ਰਹੀ ਆ ਤੇ ਪਾਣੀ ਦੇ ਨਾਲ ਇਹ ਸਮਾਣਾ ਏਰੀਆ ਵੱਲ ਆ ਗਏ ਸੀਗੇ, ਤੇ ਇਹਨਾਂ ਨੂੰ ਮੈਂ ਇੱਥੋਂ ਲੈ ਕੇ ਜਾਣ ਲਈ ਆਇਆ ਸੀਗਾ ਪਟਿਆਲੇ ਦੇ ਵਿੱਚ, ਤੇ ਇਹਨੂੰ ਆਜ਼ਾਦ ਕੀਤਾ ਜਾਏਗਾ। ਆਪਣੀ ਜੋ ਮੋਰਨੀ ਦੀਆਂ ਪਹਾੜੀਆਂ ਨੇ ਉਹ ਸਾਈਡ ਦੇ ਵਿੱਚ ਇਹਨਾਂ ਨੂੰ ਕੁਦਰਤੀ ਮਾਹੌਲ ਦੇ ਵਿੱਚ ਆਜ਼ਾਦ ਕਰ ਦਿੱਤਾ ਜਾਏਗਾ। ਸੋ ਦੋਸਤੋ ਕਿਤੇ ਵੀ ਅਬੋਹਰ, ਮਲੋਟ, ਫਾਜ਼ਿਲਕਾ, ਪੰਜਾਬ ਦੇ ਵਿੱਚ ਕਿਤੇ ਵੀ ਇਦਾਂ ਦੀ ਸਿਚੁਏਸ਼ਨ ਬਣਦੀ ਹੈ, ਜੇ ਮੇਰੇ ਤੋਂ ਨਹੀਂ ਆਇਆ ਜਾਂਦਾ ਤਾਂ ਮੈਂ ਮਦਦ ਤੁਹਾਡੀ ਜ਼ਰੂਰ ਕਰਾਂਗਾ। ਮੈਂ ਉੱਥੋਂ ਕੋਈ ਸਟਾਫ ਮੈਂਬਰ ਭੇਜਾਂ, ਕੋਈ ਨੇੜੇ ਦਾ ਬੰਦਾ ਭੇਜਾਂ, ਕੋਈ ਗਰੁੱਪ 'ਚੋਂ ਬੰਦਾ ਭੇਜਾਂ, ਕੁਛ ਵੀ ਤੁਹਾਡੀ ਮਦਦ ਜ਼ਰੂਰ ਕੀਤੀ ਜਾਏਗੀ। ਤਾਂ ਮਦਦ ਤਾਂ ਹੀ ਅਸੀਂ ਕਰ ਸਕਦੇ ਹਾਂ ਜੇ ਤੁਸੀਂ ਵੱਧ ਤੋਂ ਵੱਧ ਸ਼ੇਅਰ, ਕਮੈਂਟ, ਲਾਈਕ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਕਿ ਸੱਪ ਛੱਡਣ ਤੋਂ ਬਾਅਦ ਅਸੀਂ ਲਾਸਟ ਵਿੱਚ ਦੱਸਾਂਗੇ ਜੋ ਕਿ ਫਸਟ ਟ੍ਰੀਟ, ਜਿਸ ਤਰ੍ਹਾਂ ਵੀ ਕੋਬਰਾ ਲੜਦਾ ਜਾਂ ਕੋਈ ਵੀ ਆਪਣੇ ਸਨੇਕ ਬਾਈਟ ਹੁੰਦਾ ਤਾਂ ਆਪਾਂ ਫਸਟ ਟ੍ਰੀਟ ਕੀ ਕਰ ਸਕਦੇ ਹਾਂ ਡਾਕਟਰ ਕੋਲ ਜਾਣ ਤੋਂ ਪਹਿਲਾਂ। ਸੋ ਦੋਸਤੋ ਜੇ ਹੱਥ ਤੇ ਬਾਈਟ ਕੀਤੀ ਹੈ ਸੱਪ ਨੇ, ਇਸ ਹੱਥ ਤੇ ਬਾਈਟ ਕੀਤੀ ਜਾਂ ਪੈਰ ਤੇ ਕੀਤੀ ਹੈ, ਪ੍ਰੋਸੈਸ ਸੇਮ ਹੀ ਹੁੰਦਾ ਹੈ। ਇੱਦਾਂ ਕੋਈ ਕੱਪੜਾ ਲੈਣਾ, ਤੁਸੀਂ ਇੱਦਾਂ ਕੱਪੜਾ ਲੈ ਕੇ ਕਿਸੇ ਵੀ ਡਾਕਟਰ ਕੋਲ ਜਾਓਗੇ ਤਾਂ ਤੁਹਾਨੂੰ ਕਦੇ ਵੀ ਕੋਈ ਡਾਕਟਰ ਗੁੱਸਾ ਨਹੀਂ ਕਰੇਗਾ। ਜੇ ਸੱਪ ਜਿਹੜਾ ਰਸਲ ਵੈਪਰ ਲੜਿਆ ਤਾਂ ਦੋਸਤੋ ਬਿਲਕੁਲ ਹੌਲੀ ਜਿਹਾ ਬੰਨ ਲਗਾਉਣਾ ਹੈ। ਜੇ ਕੋਬਰੇ ਦੀ ਬਾਈਟ ਹੈ ਜਾਂ ਹੋਰ ਕਿਸੇ ਸੱਪ ਦੀ ਬਾਈਟ ਹੈ ਤਾਂ ਇਸ ਤਰ੍ਹਾਂ ਉੱਪਰ ਤੋਂ ਨੀਚੇ ਨੂੰ ਆਪਣੇ ਬੰਨ ਲਾਉਣਾ ਹੈ। ਇਹ ਧਿਆਨ ਨਾਲ ਦੇਖਣਾ ਜੀ। ਜੇ ਸੱਪ ਤੇ ਸੱਪ ਨੇ ਬਾਈਟ ਕੀਤੀ ਹੈ ਤਾਂ ਇਸ ਤਰ੍ਹਾਂ ਕਰਨਾ, ਬਾਈਟ ਕਰਨਾ, ਇਸ ਤਰ੍ਹਾਂ ਬੰਨ ਲਗਾਉਣਾ। ਜ਼ਿਆਦਾ ਜ਼ੋਰ ਨਹੀਂ ਲਗਾਉਣਾ, ਜ਼ਿਆਦਾ ਪੁੰਨਾ ਨਹੀਂ, ਜਿਵੇਂ ਮੈਂ ਦੱਸ ਰਿਹਾ ਦੋਸਤੋ, ਇਸ ਤਰ੍ਹਾਂ ਬੰਨ ਲਗਾਉਣਾ ਹੈ। ਤੇ ਘਰਾਂ ਦੇ ਵਿੱਚ ਆਪਣੇ ਆਮ ਪਿਆਜ਼ ਹੁੰਦਾ ਹੈ, ਬੰਦੇ ਨੂੰ ਪਿਆਜ਼ ਦਾ ਰਸ ਕੁੱਟ ਕੇ ਪਿਲਾਉਣਾ। ਜੇ ਕੋਬਰਾ ਲੜਿਆ ਜਾਂ ਕਾਮਨ ਕਰੈਤ ਲੜਿਆ, ਸਾਇਸ ਸਕਿਡ ਵੈਪਰ ਲੜਿਆ ਜਾਂ ਰਸਲ ਵੈਪਰ ਲੜਿਆ, ਇਹ ਚਾਰੇ ਪ੍ਰਜਾਤੀਆਂ ਨੂੰ ਕੋਈ ਵੀ ਸੱਪ ਲੜਿਆ, ਪਿਆਜ਼ ਦਾ ਰਸ ਕੁੱਟ ਕੇ ਚੰਗੀ ਤਰ੍ਹਾਂ ਉਹਨੂੰ ਬੰਦੇ ਨੂੰ ਪਿਲਾਉਣਾ ਜੀ। ਤਾਂ ਇਸ ਤਰ੍ਹਾਂ ਬੰਨ ਲਗਾਉਣਾ ਹੈ।
ਇਸ ਤਰ੍ਹਾਂ ਬੰਨ ਲਗਾਉਣ ਦੇ ਨਾਲ ਬੰਦਾ ਬਾਈਕ ਜਾਂ ਮਸ਼ੀਨਰੀ ਕੋਈ ਆਪ ਨਾ ਚਲਾਏ ਜੀ, ਕਿਉਂਕਿ ਜਿਉਂ ਹੀ ਬੰਦਾ ਸਰਵਾਈਵ ਕਰੇਗਾ, ਕਲੱਚ ਦੱਬੇਗਾ, ਰੇਸ ਮਾਰੇਗਾ। ਇਸ ਤਰ੍ਹਾਂ ਕਰਨ ਤੋਂ ਬਾਅਦ ਹੀ ਇਸ ਤਰ੍ਹਾਂ ਮੋੜ ਦੇਣੀ ਹੈ ਜੀ। ਜੇ ਇਸ ਹੱਥ ਦੇ ਆਪਣੇ ਬਾਈਕ ਕੀਤੀ ਹੈ ਤਾਂ ਇਸ ਤਰ੍ਹਾਂ ਕਰਕੇ ਜੀ, ਇਹ ਦੇਖੋ ਤਾਂ ਜੋ ਜਿਸ ਹੱਥ ਤੇ ਆਪਣੇ ਬਾਈਕ ਕੀਤੀ ਸੀ ਇਹ ਬੰਦਾ ਇਸ ਤਰ੍ਹਾਂ ਸਰਵਾਈਵ ਨਾ ਕਰੇ, ਹਿੱਲੇ ਜੁਲੇ ਨਾਲ ਬਲੱਡ ਪ੍ਰੈਸ਼ਰ ਟਿਕਿਆ ਰਹੇ। ਬੰਦੇ ਨੂੰ ਹੌਸਲਾ ਦੇ ਕੇ ਰੱਖਣਾ, ਪਿਆਜ਼ ਦਾ ਰਸ ਕੁੱਟ ਕੇ ਪਿਲਾ ਦੇਣਾ। ਇਸ ਤਰ੍ਹਾਂ ਬੰਨ ਜਾ ਕੇ ਕਿਤੇ ਵੀ ਐਮੀਰੇਟ ਸਰਕਾਰੀ ਜਿਹੜੇ ਦਾ ਹਸਪੀਟਲ ਹੈ ਉੱਥੇ ਜਾ ਕੇ ਤੁਸੀਂ ਇਲਾਜ ਕਰਾ ਸਕਦੇ ਜੀ। ਓਕੇ ਜੀ।